वाहेगुरु जी का खालसा, वाहेगुरु जी की फतेह। मैं तुहाडी होस्ट नीलम कौर, मैं टीवी 84 दे सारे दर्शकों ते श्रोतियां दा दिली स्वागत करदी हां प्रोग्राम सच सच विच। जिहड़े इस प्रोग्राम नूं दुनिया भर विच बैठ के देखते सुन रहे ने, हक सच दी आवाज़ नूं बुलंद करन वाले डॉक्टर अमरजीत सिंह जी रोजाना दी तरह स्टूडियो विच मेरे नाल मौजूद ने। आओ ना मिल के प्रोग्राम दी शुरुआत करदे हां। जी डॉक्टर साहब, वाहेगुरु जी का खालसा, वाहेगुरु जी की फतेह। जी डॉक्टर साहब, तुहाडा बहुत बहुत स्वागत है प्रोग्राम सच सच विच। बहुत बहुत शुक्रिया जी डॉक्टर साहब। अज 8 नवंबर 2016 24 कत्तक नानकशाही संबंध 548 का दिन है। डॉक्टर साहब, हुण असीं अपने प्रोग्राम की शुरुआत करांगे अपने वीकेंड तो, जिहड़ा कि आपां यूबा सिटी कैलीफोर्निया विच बताया। वीकेंड की गल करन तो पहला 8 नवंबर की गल करिए। अज जो खास दिन है जिस दिन अमरीका भर च कोस्ट टू कोस्ट वोटिंग चल रही है प्रेजिडेंट की चोण दे लई, और अर्ली आवर्स क्योंकि अमरीका दे विच 3 डिफरेंट टाइम जोनस ने, और जदों तक कैलीफोर्निया जां वैसट कोस्ट जिन्हां दे विच कैलीफोर्निया समेत सारियां वाशिंगटन तक दियां स्टेटां ने, उत्थे 9 बजे वोटिंग एंड होएगी। इत्थे मिड नाइट होएगी, 12 बजे होणगे, और मिड नाइट तो बाद फिर जड़े ने चोन नतीजे का चलेगा सिलसिला की है। इनिशियली जड़ा हुण तक पहलियां प्रोजेक्शंस आई हैं, क्योंकि जिथे पहली अर्ली वोटिंग हुई क्यों मैं बीबीसी दे वैबसाइट ते ही है, और उदे च उन्होंने कहा कि भी अजे तक कोई ऐसी सरप्राइज नहीं आई, क्योंकि ऑलरेडी जड़ियां 3 बड़ा स्ट्रोंग होल्ड वालियां रिपब्लिकन्स दियां स्टेटां ने, जिन्हां दे विच इंडियाना, कैंटकी और वैसट वर्जीनिया, ये तीनों ही रिपब्लिकन फेवर च गई हैं। और इस तरह जड़ा दूसरा पार्ट वरमोंट दी स्टेट है जिहड़ी कि ट्रेडिशनली डेमोक्रेट है, वह हिलरी नूं मिली है, और इहदे च उन्होंने कहा कि भी जिहड़ी सब तो जिहड़ी हैरानी वाली गल है कि भी जिहड़ियां नॉर्थ कैरोलाइना जां जॉर्जिया वर्गियां स्टेट्स ने, उन्हां दे विच पोल्स बेशक खत्म हो चुके ने, लेकिन इहदे बावजूद अजे तक कोई प्रोजेक्शंस सामने नहीं आई हैं, जिस तों इह अंदाजा लगता है भी जिहड़ी रेस है वह बहुत क्लोज चल रही है। हालांकि जदों इनिशियली पहलां भी प्रोजेक्शन दे विच सी कि जिहड़ा हिलरी क्लिंटन ते डोनल्ड दोनों दे विच बड़ा नैक टू नैक फाइट चल रहा है, पर बीबीसी पोल ने, एबीसी दूसरिया ने पोल दे पहले प्री पोल सर्वे दे विच हिलरी क्लिंटन नू लगभग 4 पॉइंट दी चढ़त दित्ती सी। हिंदी वाले बढ़त कहंदे ने, असीं समझदे खालसा ही बोला चढ़त है, लेकिन बहुत डिपेंड करेगा कि एंड तक वोटिंग किन्नी फास्ट हुंदी है। और हुणे ही जदों मैं गल ही कर रहा, ब्रेकिंग न्यूज़ है कि लेटेस्ट एबीसी प्रोजेक्शन 7 विन्स फॉर क्लिंटन 2 फॉर ट्रंप। उन्हां 7 दे विच एबीसी न्यूज़ प्रोजेक्ट्स क्लिंटन विक्ट्रीज इन न्यू जर्सी, द डिस्ट्रिक्ट ऑफ कोलंबिया डीसी, मैसाचूसेट्स, मैरीलैंड, डेलावेयर, इलिनॉयस एंड रोड आइलैंड। ये भी कोई सरप्राइज नहीं है क्योंकि ये सारियां ब्लू स्टेट्स जिन्हां नूं कहिंदे ने डेमोक्रेटिक स्टेट्स ने। ट्रंप इज प्रोजेक्टेड टू विन मिसिसिपी एंड ओकलहोमा, जाहिर है ये भी रिपब्लिकन स्ट्रोंग होल्ड ने। और इस सारे च एक ब्रेकिंग, क्योंकि एक बड़ा जिस किस्म का हेट फील्ड कैंपेन खास तौर पर रिपब्लिकन साइड तो चलिया, इस गल का अंदेसा सी कि अमरीका दे विच जिहड़ा वोटिंग डे है ये क्वाइट वायलेंट भी हो सकता है। कुछ थावां दे उत्ते इस किस्म का वोटिंग मशीनां दे खराब होने की गल भी आई, पर दिन सारा सुखी सांदी लंघ गया। हुण जिहड़ी खबर है, अपडेट ऑन कैलिफोर्निया शूटिंग, पुलिस इन द कैलिफोर्निया सिटी ऑफ एजूसा से दैट देयर इज़ एन एक्टिव ऑन गोइंग सिचुएशन। ये टेक्निकल इन्हों का वर्ड है, जदों बहुत कुछ खुलासा नहीं करना चाहते। एट ए हाउस near a polling station involving a female gunman who is armed with a semi-automatic rifle, ke bibi hai jide kol semi-automatic rifle hai. Tactical teams have deployed and have taken fire from the barricaded suspect, da matlab ye already goli chal rahi hai, oh barricade ch hai apne ole ch hai ji, aur as police try to determine if there is a second gunman on the loose, kyunki inhan da eh jadon eh plan karde ne evi dekhde ne ke bhai koi multiple na hoye, ਵੀ ਇੱਕ ਪਾਸਿਓਂ ਪੁਲਿਸ ਜਾਏ ਤਾਂ ਬੈਕ ਫਾਇਰ, ਦੂਜੇ ਪਾਸਿਓਂ ਪਿੱਛੋਂ ਦੀ ਆ ਜਾਏ। 1 ਪਰਸਨ ਹੈਜ਼ ਬੀਨ ਕਿਲਡ ਐਂਡ ਅਨਦਰ 2 ਆਰ ਇੰਜਰਡ। ਪੁਲਿਸ ਐਡ ਦੈਟ ਇਜ਼ ਟੂ ਅਰਲੀ ਟੂ ਡਿਟਰਮਿਨ ਵਟ ਦਾ ਸ਼ੂਟਰਸ ਮੋਟੀਵੇਸ਼ਨ ਇਜ਼, ਬਟ ਬਿਲੀਵ ਦੈਟ ਇੰਸੀਡੈਂਟ ਇਜ਼ ਕੰਸਨਟ੍ਰੇਟਡ ਟੂ ਦਾ ਰੈਜੀਡੈਂਸ਼ੀਅਲ ਨੇਬਰਹੁੱਡਸ ਆਫ ਈਸਟ ਲੋਸ ਏਂਜਲਸ। ਸੋ ਇਹ ਲੋਸ ਏਂਜਲਸ ਜਿਹੜਾ ਹੈ ਕੁਆਇਟ
ਰੋਡਨੀ ਕਿੰਗ ਰਾਇਟਸ ਵੀ ਹੋਏ ਉੱਥੇ ਕੁਆਇਟ ਸਟਰੋਂਗ ਅਫਰੀਕਨ ਅਮੈਰੀਕਨ ਨੇਬਰਹੁੱਡ ਨੇ ਔਰ ਇਸ ਸਾਰੀ ਰੇਸ ਦੇ ਵਿੱਚ ਕਿਉਂਕਿ ਰਿਪਬਲਿਕਨ ਇਹ ਦੇਖ ਰਹੇ ਸੀ ਕਿ ਵੀ ਜਿਹੜਾ ਟ੍ਰੈਡੀਸ਼ਨਲ ਡੈਮੋਕ੍ਰੈਟਿਕ ਵੋਟਰ ਹੈ ਜਿਹਨਾਂ ਦੇ ਵਿੱਚ ਅਫਰੀਕਨ ਅਮੈਰੀਕਨਸ ਨੇ ਉਹ ਪਿਛਲੇ ਕੁਝ ਸਮੇਂ ਤੋਂ ਸੁਸਤ ਚੱਲ ਰਹੇ ਸੀ ਕਿਉਂਕਿ ਇੱਕ ਤਾਂ ਇਹ ਵੀ ਕੰਸਰਨ ਸੀ ਕਿ ਵੀ ਉਹਨਾਂ ਦੀ ਪਹਿਲੀ ਸਟੇਜ 'ਤੇ ਤਾਂ ਐਕਸਾਈਟਮੈਂਟ ਸੀ ਜਦੋਂ ਪ੍ਰੈਜੀਡੈਂਟ ਓਬਾਮਾ ਵਾਈਟ ਹਾਊਸ 'ਚ ਗਏ ਫਿਰ ਸੈਕਿੰਡ ਟਰਮ ਹੋਈ ਔਰ ਉਹਨਾਂ ਨੂੰ ਇਹ ਲੱਗਣ ਲੱਗ ਗਿਆ ਸੀ ਕਿ ਵੀ 8 ਸਾਲ ਸਾਡਾ ਕਾਲਾ ਜਿਹੜਾ ਉਹ ਵਾਈਟ ਹਾਊਸ 'ਚ ਰਿਹਾ ਸਾਡਾ ਕੀ ਸਮਰ ਹੈ ਵਟ ਚੇਂਜ ਇਟ ਹੈਜ਼ ਬਰੋਟ ਸੋ ਉਹ ਇੰਥੂਜ਼ਿਆਸਟਿਕ ਨਹੀਂ ਸੀ ਪਰ ਇਹ ਵੀ ਇੱਕ ਸੋਰਟ ਆਫ ਰੈਕਰਡ ਹੈ ਕਿ ਪ੍ਰੈਜੀਡੈਂਟ ਓਬਾਮਾ ਜਿਹੜੇ ਕਿ ਜਸਟ ਆਊਟਗੋਇੰਗ ਪ੍ਰੈਜੀਡੈਂਟ ਜਿਹਨਾਂ ਨੂੰ ਕਹਿੰਦੇ ਨੇ ਉਹਨਾਂ ਨੇ ਪਿਛਲੇ ਕੁਛ ਦਿਨਾਂ ਦੇ ਵਿੱਚ 19 ਜਿਹੜੀਆਂ ਮੀਟਿੰਗਸ ਨੇ ਉਹ ਐਡਰੈਸ ਕੀਤੀਆਂ ਵੱਡੀਆਂ ਗੈਦਰਿੰਗਸ ਔਰ ਇਸੇ ਤਰ੍ਹਾਂ ਮਿਸ਼ਲ ਓਬਾਮਾ ਵੀ ਜਿਹੜੀ ਹੈ ਫੁੱਲ ਮਿਸ਼ਨ ਦੇ ਉੱਤੇ ਨਿਕਲੀ ਔਰ ਇਹ ਵੀ ਖਬਰ ਸੀ ਕਿ ਮਿਸ਼ਲ ਓਬਾਮਾ ਨੂੰ ਸ਼ਾਇਦ ਹਿਲਰੀ ਕਲਿੰਟਨ ਨੇ ਕਿਹਾ ਕਿ ਵੀ ਜੇ ਮੈਂ ਪ੍ਰੈਜੀਡੈਂਟ ਬਣੀ ਤਾਂ ਆਈ ਵਿਲ ਆਫਰ ਏ ਮਿਨਿਸਟਰੀਅਲ ਬਰਥ ਕਿ ਉਹਨਾਂ ਨੂੰ ਵਜ਼ਾਰਤ ਦੀ ਕੁਰਸੀ ਜਿਹੜੀ ਆਫਰ ਕੀਤੀ ਜਾਏਗੀ ਸੋ ਕੁੱਲ ਮਿਲਾ ਕੇ ਅਸੀਂ ਸਮਝਦੇ ਹਾਂ ਕਿ ਬੇਸ਼ੱਕ ਜਿਵੇਂ ਮੈਂ ਪਹਿਲਾਂ ਕਿਹਾ ਕਿ ਪ੍ਰੋਜੈਕਟਿਡ 4 ਪੁਆਇੰਟ ਦੇ ਲੇਕਿਨ ਬਹੁਤ ਕੁਛ ਡਿਪੈਂਡ ਕਰੇਗਾ ਕਿੰਨੇ ਮਿਲੀਅਨ ਵੋਟਰ ਤਾਂ ਪਹਿਲਾਂ ਹੀ ਔਰ ਜਿਹੜੇ ਰਿਪਬਲਿਕਨ ਨੇ ਘਰਾਂ 'ਚ ਬੈਠੇ ਬਜ਼ੁਰਗ ਦੂਜੇ ਉਹ ਬਹੁਤ ਵਾਰ ਆਪਣੀ ਵੋਟ ਪਹਿਲਾਂ ਹੀ ਪਾ ਦਿੰਦੇ ਨੇ ਉਹ ਅਖੀਰਲੇ ਦਿਨ ਦੇ ਇੰਤਜ਼ਾਰ ਨਹੀਂ ਕਰਦੇ ਔਰ ਇਸ ਲਈ ਉਸ ਦੇ ਵਿੱਚ ਜਿਹੜੇ ਇਸ ਕਿਸਮ ਦੇ ਨੇ ਰਿਪਬਲਿਕਨਸ ਦੀ ਚੜ੍ਹਤ ਹੁੰਦੀ ਹੈ ਪਰ ਲਾਸਟ ਡੇ ਇੰਪੋਰਟੈਂਟ ਹੁੰਦਾ ਡੈਮੋਕਰੇਟਾਂ ਦਾ ਹੀ ਔਰ ਜਿੰਨੇ ਵੱਧ ਤੋਂ ਵੱਧ ਵੋਟਰ ਬਾਹਰ ਆ ਸਕਣ ਔਰ ਉਹੀ ਉਹਨਾਂ ਦੇ ਖਾਤੇ 'ਚ ਜਾਂਦੇ ਨੇ ਔਰ ਅਸੀਂ ਇਹ ਆਸ ਕਰਦੇ ਹਾਂ ਕਿ ਵੀ ਬੇਸ਼ੱਕ ਹੁਣ ਅਸੀਂ ਜਦੋਂ ਕਰ ਰਹੇ ਹਾਂ ਇੱਧਰ ਤਾਂ ਅਜੇ ਵੈਸਟ ਕੋਸਟ ਦੇ ਹਵਾਲੇ ਨਾਲ 4 ਘੰਟੇ ਅਜੇ ਬਚਦੇ ਨੇ ਸੋ ਵੱਧ ਤੋਂ ਵੱਧ ਵੋਟ ਕਰਨ ਦੇ ਲਈ ਨਿਕਲੋ ਔਰ ਅੱਜ ਸਾਨੂੰ ਲਿਖਤ ਵੀ ਸੀ ਡਾਕਟਰ ਅਰਵਿੰਦਰ ਸਿੰਘ ਨਿਊਯਾਰਕ ਤੋਂ ਜਿਹੜੇ ਵੋਟ ਪਾਉਣ ਗਏ ਔਰ ਉਹਨਾਂ ਨੇ ਤਾਰੀਫ ਕੀਤੀ ਉਹਨਾਂ ਨੇ ਕਿਹਾ ਵੀ ਕਿਆ ਸਿਸਟਮ ਹੈ ਵੀ ਕਿਵੇਂ ਲੋਕ ਨਿਕਲੇ ਨੇ ਔਰ ਉਹਨਾਂ ਨੇ ਕਿਹਾ ਕਿ ਵੀ ਜੇ ਅਸੀਂ ਇਹਦਾ ਕੰਪੈਰੀਜ਼ਨ SGPC ਦੇ ਨਾਲ ਕਰੀਏ ਸ਼੍ਰੋਮਣੀ ਕਮੇਟੀ ਨਾਲ ਜਾਂ ਦੂਸਰੇ ਈਵਨ ਪਰਸੋਂ ਐਡੀਟੋਰੀਅਲ ਸੀ ਟ੍ਰਿਬਿਊਨ ਦਾ ਹੁਣ ਸ਼੍ਰੋਮਣੀ ਕਮੇਟੀ ਦਾ ਨਵਾਂ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਲਿਫਾਫੇ 'ਚੋਂ ਨਿਕਲਿਆ ਹੁਣ ਉਹ ਮੱਕੜ ਦਾ ਜਿਹੜਾ ਸੀ ਉਹ ਉਸਦਾ ਜਾਲ ਜਿਹੜਾ ਉਹ ਸ਼ਾਇਦ ਬਾਕੀਆਂ ਨੂੰ ਹੁਣ ਫਸਾ ਨਹੀਂ ਸਕਦਾ ਮੱਕੜ ਜਾਲ ਸੋ ਬਾਦਲ ਨੇ ਹੁਣ ਨਵਾਂ ਪੱਤਾ ਕੱਢਿਆ ਅਤੇ ਉਹ ਲਿਫਾਫੇ 'ਚੋਂ ਨਿਕਲਦੇ ਸੋ ਜ਼ਾਹਰ ਹੈ ਕਿ ਵੀ ਜਦੋਂ ਤੁਸੀਂ ਇਸ ਮੁਲਕ ਦਾ ਔਰ ਇਸ ਸਿਸਟਮ ਦਾ ਔਰ ਕੁਛ ਚੇਂਜਿਸ ਨੇ ਹੁਣ ਉੱਥੇ ਤਾਂ ਹੁੰਦਾ ਹੈ ਜਿਹੜੀਆਂ ਸੋ ਕਾਲਡ ਡੈਮੋਕਰੇਸੀ ਲਾਰਜੈਸਟ ਇੰਡੀਆ 'ਚ ਕਿਹਾ ਜੀ 48 ਘੰਟੇ ਪਹਿਲਾਂ ਚੋਣ ਪ੍ਰਚਾਰ ਬੰਦ ਵੈਸੇ ਚੋਰ ਪ੍ਰਚਾਰ ਹੀ ਕਹਿਣਾ ਬਣਦਾ ਮੋਰ ਠੀਕ ਹੀ ਸ਼ਬਦ ਨਿਕਲਿਆ ਅਤੇ ਇੱਥੇ ਐਸਾ ਕੁਛ ਨਹੀਂ ਹੁੰਦਾ ਐਸੇ ਤਾਂ ਜਦੋਂ ਅਜੇ ਵੋਟਾਂ ਪੈ ਵੀ ਰਹੀਆਂ ਨੇ ਜਿਹੜੇ ਸਟੇਟਾਂ ਆਲਰੇਡੀ ਸੈੱਟ ਹੋ ਗਈਆਂ ਇਲੈਕਟਰਲ ਵੋਟਸ ਦੇ ਲਈ ਕਿੱਥੇ ਕਿੰਨੀਆਂ ਜਾ ਰਹੀਆਂ ਉਸ ਨੂੰ ਇਹ ਜਿਹੜਾ ਨਾਲ ਦੀ ਨਾਲ ਬ੍ਰੌਡਕਾਸਟ ਕਰਦੇ ਨੇ ਔਰ ਕੁੱਲ ਜਿਹੜੀਆਂ ਇਲੈਕਟਰਲ ਵੋਟਸ ਨੇ ਕਿਉਂਕਿ ਇੱਥੇ ਡਬਲ ਸਿਸਟਮ ਹੈ ਮੈਂ ਹੁਣ ਬਹੁਤੀ ਡਿਟੇਲ 'ਚ ਨਹੀਂ ਜਾਵਾਂਗਾ ਇੱਕ ਪਾਪੂਲਰ ਵੋਟ ਹੈ ਜਿੱਥੇ ਲੋਕਾਂ ਦੀ ਕੁੱਲ ਗਿਣਤੀ ਕਿੰਨੀ ਹੋਏਗੀ ਕਿੰਨਿਆਂ ਨੇ ਕਿੰਨਿਆਂ ਨੂੰ ਪਾਈ ਜਿਵੇਂ ਐਲਗੌਰ ਸੀ ਮੈਜੋਰਿਟੀ ਅਮੈਰੀਕਨਸ ਦੀ ਵੋਟ 50 ਸਟੇਟਾਂ 'ਚ ਉਹਦੇ 'ਚ ਐਲਗੌਰ ਜਿੱਤਿਆ ਸੀ ਲੇਕਿਨ ਬੁਸ਼ ਨੇ ਜਿਹੜੀਆਂ ਇਲੈਕਟਰਲ ਵੋਟਸ ਨੇ ਉਹ ਇੱਕ ਸਟੇਟਾਂ ਦਾ ਸਿਸਟਮ ਹੈ ਕਿ ਹਰ ਵੱਡੀ ਸਟੇਟ ਕੋਲ ਜ਼ਿਆਦਾ ਨੇ ਉਹ ਇਲੈਕਟਰਲ ਵੋਟਸ ਦੇ ਹੀ ਡਿਸਾਈਡ ਕਰਦੀਆਂ ਕਿ ਵੀ ਕਿਹਨੇ ਪ੍ਰੈਜੀਡੈਂਟ ਬਣਨੇ ਸੋ ਕੁੱਲ 270 ਇਲੈਕਟਰਲ ਵੋਟਸ ਨੇ ਐਂਡ ਇਹ ਪਤਾ ਲੱਗ ਜਾਏਗਾ ਮਿਡ ਨਾਈਟ ਤੱਕ ਕਿਉਂਕਿ ਜਿਹੜੇ ਟ੍ਰੈਂਡ ਨੇ ਹੁਣ ਤੱਕ ਜਿਹੜੀਆਂ ਤਾਂ ਆਲਰੇਡੀ ਡੈਮੋਕਰੈਟਿਕ ਸਟਰੋਂਗ ਹੋਲਡ ਨੇ ਉਹਨਾਂ ਦੇ ਵੀ ਟ੍ਰੈਂਡ ਉਸੇ ਲਾਈਨ 'ਤੇ ਨੇ ਰਿਪਬਲਿਕਨ ਦੇ ਵੀ ਜੀ ਪਰ ਜਿਹੜੀਆਂ ਸਵਿੰਗ ਸਟੇਟਸ ਨੇ ਜਿਵੇਂ ਪੈਨਸਿਲਵੈਨੀਆ ਹਮੇਸ਼ਾ 6 ਟਰਮ ਪੈਨਸਿਲਵੈਨੀਆ ਡੈਮੋਕਰੈਟਿਕ ਰਿਹਾ ਪਰ ਇਸ ਵਾਰ ਜਿੰਨੀ ਕਲੋਜ਼ ਰੇਸ ਈਵਨ ਅੱਜ ਸਵੇਰ ਤੱਕ 1.5 ਪੁਆਇੰਟ ਦੀ ਜਿਹੜੀ ਹੈ ਉਹ ਚੜ੍ਹਤ ਸੀ ਹਿਲਰੀ ਦੀ ਇਸੇ ਤਰ੍ਹਾਂ ਮਿਸ਼ੀਗਨ ਡੈਮੋਕਰੈਟਾਂ ਲਈ ਕਰੂਸ਼ਲ ਰਿਹਾ ਓਹਾਇਓ ਜਿੱਥੇ ਕਿ ਬੇਸ਼ੱਕ ਬਹੁਤ ਵਰਕਰ ਨੇ ਪਰ ਜਦੋਂ ਹੁਣ ਡੋਨਲਡ ਟਰੰਪ ਵਰਗੇ ਕਹਿੰਦੇ ਨੇ ਜੇ ਅਸੀਂ ਜੋਬ ਇੱਥੇ ਰੱਖਾਂਗੇ ਔਰ ਦੂਸਰਾ ਸੋ ਇਸ ਵੇਲੇ ਇਹਦੇ ਬਾਵਜੂਦ ਕਿ 4 ਪੁਆਇੰਟ ਦੀ ਚੜ੍ਹਤ ਦੀ ਗੱਲ ਹੋ ਰਹੀ ਹੈ ਅਸੀਂ ਸਮਝਦੇ ਹਾਂ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸਾਡੇ ਜਿਹੜੇ ਵੀਰ ਭੈਣਾਂ ਵੈਸਟ ਕੋਸਟ 'ਤੇ ਔਰ ਦੂਸਰੇ ਜਿਹੜੇ ਅਜੇ ਵੋਟਿੰਗ ਜਿਹਨੇ ਨਹੀਂ ਕੀਤੀ ਉਹ ਨਿਕਲਣ ਵੋਟ ਪਾਉਣ ਔਰ ਅਸੀਂ ਸਮਝਦੇ ਹਾਂ ਵੀ ਇਨ ਦਾ ਐਂਡ ਆਫ ਦਾ ਡੇ ਜਿਹੜੀ ਜਿੱਤ ਤਾਂ ਜਿਹੜੀ ਹੈ ਸਿਸਟਮ ਦੀ ਹੁੰਦੀ ਹੈ ਔਰ ਜੇ ਇਸ ਕਲੋਜ਼ਨੈਸ ਤੱਕ ਇੱਕ ਵਿਚਾਰਧਾਰਾ ਪਹੁੰਚੀ ਹੈ ਇਹ ਸਾਡੇ ਲਈ ਕੋਈ ਬਹੁਤ ਚੰਗੇ ਸਾਈਨ ਨਹੀਂ ਨੇ ਕਿਉਂਕਿ ਇਹ ਸਾਰੀਆਂ ਇਲੈਕਸ਼ਨਸ ਵੀ ਮੈਂ ਨਹੀਂ ਸਮਝਦਾ ਵੀ ਨੀਅਰ ਜਿਹੜਾ ਪਾਸਟ ਹੈ ਉਹਦੇ 'ਚ ਕੋਈ ਇਸ ਕਿਸਮ ਦੇ ਕੈਂਪੇਨ ਵਾਲੀ ਡਲਟੀ ਇਲੈਕਸ਼ਨ ਕੈਂਪੇਨ ਹੋਈ ਹੋਏ ਔਰ ਇਹ ਵੀ ਤੁਸੀਂ ਉਸ ਮਾਹੌਲ ਦਾ ਦੇਖੋ ਕਿ ਇੱਕ
जिन्हें प्रेसिडेंट बनना है, जिदी घरवाली ने जिहड़ी है फस्ट लेडी होना है वाइट हाउस, उसके खिलाफ तीन हफ्तिया च 11 या 12 बीबिया है मॉरल टर्प, क्योंकि अमरीका च बेशक जिन्ना मर्जी जिहड़ा काइंड ऑफ लिबरल सिस्टम है, पर अमरीका बेसिकली फैमिली वैल्यूज़ नू जिस दे विच परिवार बच्चे बच दैट इज़ वाई कैंपेन शुरू होने तो ही जो प्रेजिडेंट हुंदा उहदे नाल उहदी वाइफ बच्चे हुंदे ने हैप्पी फैमिली उह प्रोजेक्ट करना चाहुंदे ने। हुण जे हिलरी क्लिंटन सी भावें उहदा हसबेंड खुद टू टर्म प्रेजिडेंट रहा, उह नाल बच्ची कित्थे है, उह सारा जिहड़ा पार्ट रहे, इह दसदे आ कि भई असीं इक आइडियल फैमिली सिस्टम नू जिहड़ा है उह प्रमोट करदे हां, पर इस सारे दे नाल जिहड़ा इस वार है कि इहदे बावजूद कि इमोरैलिटी दे जिहड़े मॉरल टर्पीट्यूड दे मुद्दे दे उत्ते इह घिरिया इहदे बावजूद कोई बहुता फर्क नहीं पिया, रादर उन्हें भी बड़ी ढिठाई नाल उन्हें कहा जी मैं सू कर देंगे इन्हां नूं। सो इह उहदा नतीजा है क्योंकि जिहड़ा इस्लामोफोबिया ज़ीनोफोबिया बाहरलियां दे खिलाफ नफरत इह कोई चंगा रुझान नहीं। और कल ही एक डिस्कशन दे विच मैं इह गल कह रहा सी, मैं कहा जी सिविल लिबर्टी मूवमेंट वेले जिहड़ी लेटेस्ट 1960s तक चली, अमरीकन सोसाइटी क्वाइट पोलराइज्ड हुंदी सी, कोई सैगरीगेशन दा सपोर्टर है, कोई रेशियल सुप्रामिस्ट है, सैगरीगेशनिस्ट जिहड़े सी, कोई लिबरल है, लेकिन उस तो बाद अमरीका एक झंडे थले आ गया सी एटलीस्ट कानूनी तौर ते, रेस की गल करना सैपरेशन की गल करना जां ईवन कोई नसलवादी शब्द बड़े सख्त कानून सी, लेकिन यह पहली बार है कि असी जो देखिए कि आलमोस्ट 50 साल बाद यह ट्रेंड पहली बार नसलवाद किसी धर्म नू आधार बना के इस्लाम नू टारगेट करके जिस किस्म का यह प्रचार हुआ ये बड़ा एक दुखदाई पार्ट भी है, बट वी होप कि इन द एंड इस किस्म की जिहड़ी नफरत वाली पॉलिटिक्स करन वाले ने वो लूजर होण। और अल्टीमेटली यह भी नहीं है भी हिलरी कोई साडे लई जां सिख नुकता निगाह तो जां कोई अदरवाइज है, पर इस वेले जदों तुसीं देखदे हो एज ए अमेरिकन इत्थे रहिंदे आ जिवें एक अंग्रेज़ी दी टर्म है टू गो फॉर द लैसर ईवल, दो बुराइयां ने तुसीं उहदे चों लैसर ईवल चुनदे हो, पर असीं इह जरूर रिकमेंड करांगे कि भी वोट दे लई साडे जरूर जाण। हुण वीकेंड दी गल करिए, तुसीं वी नाल ही सी वैसे, बणदा तां इह वी पहलां तुहानूं मैं पुछां कि जी तुसीं ਐਤਕੀ ਵੀਕਐਂਡ ਨੂੰ ਜਿਹੜਾ ਕਿਵੇਂ ਮਹਿਸੂਸ ਕੀਤਾ, ਪਹਿਲਾਂ ਤੁਸੀਂ ਜ਼ਰਾ ਬਰੀਫ ਦੇ ਦਿਓ ਫਿਰ ਮੈਂ ਜਿਹੜਾ ਉਹ ਥੋੜ੍ਹਾ ਜਿਹਾ ਉਹਦਾ ਬ੍ਰੇਕਅਪ ਦੇ ਕੇ। ਜੀ ਡਾਕਟਰ ਸਾਹਿਬ, ਮੈਂ ਤਾਂ ਆਹੀ ਕਹਾਂਗੀ ਅਤੇ ਮੈਂ ਤਾਂ ਉੱਥੇ ਪੰਜਾਬ ਦੇਖ ਕੇ ਆਈ ਹਾਂ, ਇੰਨੇ ਜਿਹੜੇ ਪੰਜਾਬੀ ਸੀ ਉੱਥੇ ਇੰਨੇ ਇਕੱਠੇ ਹੋਏ ਸੀ ਕਿ ਇੰਨਾ ਆਈ ਡੋਂਟ ਥਿੰਕ ਸਿੱਖ ਪੰਜਾਬੀ ਸਿੱਖ ਜਿਹੜੇ ਇਕੱਠੇ ਹੋਏ ਸੀ, ਆਈ ਡੋਂਟ ਥਿੰਕ ਸੋ ਕਿ ਇੰਨਾ ਮੈਂ ਆਪਣੇ ਜਦੋਂ ਮੈਂ ਕਿਹਾ ਵੀ ਤੁਹਾਡੇ ਪੰਜਾਬੀ, ਮੈਂ ਇਸ ਲਈ ਕਹਿ ਰਿਹਾ ਵੀ ਮੀਡੀਆ ਦੀ ਸ਼ਰਾਰਤ ਦੇਖੋ, ਈਵਨ ਅਮੈਰੀਕਨ ਮੀਡੀਆ 'ਚ ਕਿਵੇਂ ਇੰਡੀਅਨ ਇਨਫਿਲਟ੍ਰੇਟ ਕੀਤੇ ਹੋਏ ਨੇ ਜੀ, ਵੀ ਲੱਖ ਤੋਂ ਜ਼ਿਆਦਾ ਸਿੱਖ ਇੱਕ ਦਿਨ 'ਚ, ਕਿਉਂਕਿ ਉੱਥੇ 2 ਹਫ਼ਤੇ ਤੋਂ ਲਗਾਤਾਰ 3 ਹਫ਼ਤੇ ਤੋਂ ਹੀ ਸਮਾਗਮ ਚੱਲਦੇ ਨੇ, ਕੁੱਲ ਮਿਲਾ ਕੇ 3-4 ਲੱਖ ਸਿੱਖ ਇਸ ਸਾਰੇ ਦੇ ਵਿੱਚ ਸ਼ਮੂਲੀਅਤ ਕਰਦੇ ਨੇ, ਉਹਨਾਂ ਦੀ ਗੋਲਕ 500,000 ਕਰੋਸ ਕੀਤੀ ਹੁੰਦੀ ਹੈ। ਪਰ ਜਿਹੜੀ ਖਬਰ ਈਵਨ ਅਮੈਰੀਕਨ ਸ਼ਾਇਦ ਇਹ ਵੀ ਸੀ ਕਿ ਕਿਹਦੇ 'ਚ ਸੀ ਕਿ ਹਿੰਦੂਜ਼ ਐਂਡ ਸਿੱਖਸ ਸੈਲੀਬ੍ਰੇਟ ਏ ਕੋਮਨ ਹੋਲੀਡੇ, ਹੁਣ ਮਤਲਬ ਇਹ ਹੈ ਕਿ ਤੁਸੀਂ 1-2 ਲੱਖ ਸਿੱਖਾਂ ਦੇ ਇਕੱਠ ਨੂੰ ਵੀ ਹਿੰਦੂਆਂ ਦੇ ਖਾਤੇ 'ਚ ਪਾ ਦਿਓ। ਮੈਂ ਇਸ ਲਈ ਕਹਿ ਦੂੰ ਤੁਸੀਂ ਪੰਜਾਬੀ ਕਿਹਾ ਤੇ ਮੈਂ ਕਿਹਾ ਇੱਥੇ ਸ਼ਰਾਰਤ ਹੋ ਜਾਂਦੀ ਹੈ। ਹਾਂਜੀ ਜੀ, ਪੰਜਾਬੀ ਸਿੱਖ ਇੰਨੇ ਹੀ ਸੀ ਕਿ ਮੈਂ ਪੰਜਾਬੀ ਸਿੱਖ ਨਹੀਂ ਗੋਰੇ ਸਿੱਖ ਵੀ ਸੀ, ਹੁਣ ਤੁਸੀਂ ਕਹਿੰਦਾ ਸਿੱਖ ਕਹੋ ਕਾਫੀ ਸੀ। ਲਾਈਕ ਮੈਂ ਤੇ ਇੱਦਾਂ ਦੇਖਿਆ ਕਿ ਪੰਜਾਬੀਆਂ ਵਾਲਾ ਮਾਹੌਲ ਸੀ ਉੱਥੇ, ਆਪਣੇ ਸਿੱਖਾਂ ਵਾਲਾ ਜਿਹੜਾ ਮਾਹੌਲ ਸੀ, ਬੜੇ ਸਿੱਖ ਸੀ ਜਿਹੜੇ ਪੰਜਾਬ ਵਿੱਚ ਆਪਾਂ ਬਦਨਾ ਕੇ ਦੇਖਣ ਨੂੰ ਮਿਲਦੇ ਨੇ, ਤੇ ਮੈਨੂੰ ਤੇ ਬਹੁਤ ਵਧੀਆ ਲੱਗਾ ਕਿ ਉੱਥੇ ਜ਼ਰੂਰ ਜਾਣਾ ਚਾਹੀਦਾ। ਹੋਰ ਕੀ ਚੰਗਾ ਲੱਗਾ ਉੱਥੇ? ਲੰਗਰ ਸੀ, ਵਾਤੂ ਤਰ੍ਹਾਂ ਤਰ੍ਹਾਂ ਦਾ ਲੰਗਰ ਸੀ, ਉਹ ਮੈਨੂੰ ਬੜਾ ਵਧੀਆ ਲੱਗਾ। ਕਿੱਦਾਂ ਦਾ? ਜਲੇਬੀਆਂ ਹੋ ਗਏ, ਇੱਥੇ ਇੱਥੇ ਵੀ ਮਿਲ ਜਾਂਦੀਆਂ ਜਲੇਬੀਆਂ ਹੋ ਗਈਆਂ, ਮੱਕੀ ਦੀ ਰੋਟੀ, ਗੰਨੇ ਦਾ ਰਸ, ਫਰੈਸ਼ ਫਰੈਸ਼ ਜਿਹੜੇ ਨੇ ਗੇਲਣੇ ਲੱਗੇ ਹੋਏ ਨੇ ਜੀ, ਫਰੈਸ਼ ਔਰੇਂਜ ਜੂਸ ਪਿਆਣ ਦੇ ਲਈ, ਔਰ ਜਿਹੜੀ ਚੀਜ਼ ਕਿਤੇ ਨਹੀਂ ਹੈ ਖੇਤਾਂ 'ਚ, ਮੂੰਗਫਲੀਆਂ ਭੁੰਨ ਕੇ ਕਿਸੇ ਨੇ ਰੱਖੀਆਂ ਕੋਈ ਦੂਜਾ, ਕਿਉਂਕਿ ਇਹ ਉਹ ਬੈਲਟ ਹੈ ਜਿਹਨੂੰ ਸੈਂਟਰਲ ਵੈਲੀ ਵੀ ਕਹਿ, ਫਰੈਜ਼ਨੋ ਤੋਂ ਸ਼ੁਰੂ ਹੋ ਜਾਂਦੀ ਹੈ, ਯੂਬਾ ਸਿਟੀ, ਮੈਰਿਸਵਿਲ ਨਾਲ ਨਾਲ ਲੱਗਦੇ ਸ਼ਹਿਰ ਨੇ, ਐਲ ਸੈਂਟਰੋ ਤੱਕ ਦੂਜੇ ਪਾਸੇ, ਜਿੱਥੇ ਸਿੱਖ ਸਭ ਤੋਂ ਪਹਿਲਾਂ ਆਏ। ਔਰ ਅੱਜ ਵੀ ਜਦੋਂ ਅਸੀਂ ਟੇਬਲ 'ਤੇ ਖਾਣ ਲੱਗਦੇ ਹਾਂ, ਉਹ ਭਾਵੇਂ ਟਮਾਟਰ ਹੋਣ, ਉਹ ਭਾਵੇਂ ਕੁਕੁੰਬਰ ਹੋਏ, ਭਾਵੇਂ ਤੁਹਾਡੇ ਫਰੂਟ ਹੈ, ਗਰੇਪਸ ਨੇ, ਪ੍ਰੂਨ ਹੈ, ਉੱਥੇ ਕੋਈ ਕੀਵੀ ਦਾ ਕਿੰਗ ਹੈ, ਕੋਈ ਗਰੇਪਸ ਦਾ ਕਿੰਗ ਹੈ, ਕੋਈ ਦੂਜਾ, ਬੰਦਾ ਸੋਚਦਾ ਵੀ ਸਿੰਘਾਸਨ ਦੇ ਉੱਤੇ ਕੋਈ ਬਿਰਾਜਮਾਨ ਹੋ ਕੇ ਕਿੰਗ ਆ ਰਿਹਾ ਹੋਏਗਾ, ਫਿਰ ਉੱਥੇ ਇੱਕ ਸਧਾਰਨ
ਲੁਕਿੰਗ ਸੋਹਣਾ ਸਿੱਖੀ ਸਰੂਪ ਬੜਾ ਸਿੱਖ ਇਹ ਕਹੇ ਜੀ ਇਹ ਪਰੂਨ ਦੇ ਕਿੰਗ ਨੇ ਅਮਰੀਕਾ 'ਚ ਸਭ ਤੋਂ ਜ਼ਿਆਦਾ ਪਰੂਨ ਇਹਨਾਂ ਦੇ ਖੇਤਾਂ 'ਚੋਂ ਸਪਲਾਈ ਇਹ ਗਰੇਪਸ ਦਾ ਕਿੰਗ ਹੈ ਇਹ ਕਿਵੀ ਦਾ ਬਾਦਸ਼ਾਹ ਮੈਂ ਕਿਹਾ ਜੀ ਕਿਵੀ ਬਾ ਹਾਂ ਕਹਿੰਦੇ ਸਭ ਤੋਂ ਜ਼ਿਆਦਾ ਕਿਵੀ ਜਿਹੜੀ ਇਹਨਾਂ ਦੇ ਸੋ ਕੁੱਲ ਮਿਲਾ ਕੇ ਜਿੰਨਾ ਕੁ ਸਾਡੇ ਟੇਬਲ 'ਤੇ ਪਿਆ ਹੁੰਦਾ ਫਰੂਟ ਵੈਜੀਟੇਬਲ ਉਸ ਬੈਲਟ ਦੇ ਸਿੱਖ ਜਿਹੜੇ ਕਿ ਬਹੁਤ ਮਿਹਨਤੀ ਨੇ ਔਰ ਜਿਹਨਾਂ ਨੇ ਆ ਕੇ ਇੱਕ ਜ਼ਮਾਨਾ ਸੀ ਇਸ ਕਿਸਮ ਦੇ ਕਾਨੂੰਨ ਸੀ ਕਿ ਤੁਸੀਂ ਆਪਣੀ ਜ਼ਮੀਨ ਵੀ ਬਾਏ ਨਹੀਂ ਸੀ ਕਰ ਸਕਦੇ ਲੇਕਿਨ ਉਹਨਾਂ ਨੇ ਆਪਣੇ ਗੋਰੇ ਮਾਸਟਰਸ ਦੇ ਉੱਤੇ ਟਰੱਸਟ ਕਰਕੇ ਮਾਸਟਰਸ ਹੀ ਸੀ ਕਿਉਂਕਿ ਉਹ ਤਾਂ ਵਿਚਾਰੇ ਐਜ ਏ ਲੇਬਰ ਹੀ ਸੀ ਉਹਨਾਂ ਦੇ ਨਾਂ 'ਤੇ ਜ਼ਮੀਨਾਂ ਖਰੀਦੀਆਂ ਔਰ ਇਹ ਵੀ ਔਨ ਰੈਕਰਡ ਹੈ ਕਿ ਜਦੋਂ ਫਿਰ ਲਾਅ 1947 ਤੋਂ ਬਾਅਦ ਬਣ ਗਿਆ ਆਪਣੀ ਪ੍ਰੋਪਰਟੀ ਲੈ ਸਕਦੇ ਸੀ 99.99% ਗੋਰਿਆਂ ਨੇ ਉਹਨਾਂ ਸਿੱਖਾਂ ਨੂੰ ਉਹ ਜ਼ਮੀਨਾਂ ਵਾਪਸ ਕਰ ਦਿੱਤੀਆਂ ਜਿਹੜੀਆਂ ਕਿ ਉਹਨਾਂ ਦੇ ਨਾਂ ਕਰਵਾਈਆਂ ਗਈਆਂ ਸੀ ਔਰ ਇਸ ਸੰਬੰਧੀ ਵੀ ਸਾਡੇ ਲਈ ਅਸੀਂ ਡਿਸਕਸ ਕਰਾਂਗੇ ਜਦੋਂ ਇਹ ਸਾਰੇ ਪਾਰਟ ਨੂੰ ਇਹਨੇ ਕੰਟੈਕਸਟ ਇੱਥੋਂ ਹੀ ਫੇਰ ਜਿਹੜਾ ਜਦੋਂ ਅਸੀਂ ਦੇਖਦੇ ਹਾਂ ਵੀ ਗਦਰ ਪਾਰਟੀ ਦੀ ਲਹਿਰ ਚੱਲੀ ਗਦਰ ਮੂਵਮੈਂਟ ਇਹ ਉਹੀ ਵੈਲੀਜ਼ ਨੇ ਜਿੱਥੇ ਕਦੇ ਕਰਤਾਰ ਸਿੰਘ ਸਰਾਭਾ ਬਾਬਾ ਸੋਹਣ ਸਿੰਘ ਪਖਨਾ ਬਾਬਾ ਜਵਾਲਾ ਸਿੰਘ ਉਹਨਾਂ ਸਾਰਿਆਂ ਨੇ ਖੇਤੀ ਕੀਤੀ ਫਾਰਮ ਓਨ ਕੀਤੇ ਗਦਰ ਪਾਰਟੀ ਜਿਹੜੀ ਕਿ ਬ੍ਰਿਟਿਸ਼ ਕੋਲੰਬੀਆ ਔਰ ਕੈਲੀਫੋਰਨੀਆ ਦੀ ਇਸ ਬੈਲਟ ਸੀ ਔਰ ਉਹਦੇ 'ਚ ਇੱਕ ਸਟੇਜ 'ਤੇ 1912-13 ਤੱਕ 9,000 ਦੇ ਕਰੀਬ ਸਿੱਖ ਕੈਲੀਫੋਰਨੀਆ ਦੇ ਇਸ ਖਿੱਤੇ 'ਚ ਔਰ ਉਹਦੇ 'ਚ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸੀ ਉਹਨਾਂ 'ਚੋਂ 8,000 ਸਿੱਖ ਸਭ ਕੁਝ ਛੱਡ ਛਡਾ ਕੇ ਗਦਰ ਮਚਾਉਣ ਲਈ ਜਿਹੜੇ ਨੇ ਵਾਪਸ ਚਲੇ ਗਏ ਸੀ ਪੰਜਾਬ ਔਰ ਇਹ ਬਹੁਤ ਵੱਡੀ ਗੱਲ ਹੈ ਕਿਉਂਕਿ ਜਦੋਂ ਅੱਜ ਜਿਨ੍ਹਾਂ ਦੇ ਹੱਥ RSS ਔਰ ਇਹ ਜਿਨ੍ਹਾਂ ਨੇ ਚੀਚੀ ਨੂੰ ਵੀ ਆਪਣਾ ਲਹੂ ਨਹੀਂ ਲਾਇਆ ਹੋਇਆ ਇਹ ਸਾਨੂੰ ਜਿਹੜਾ ਇਹ ਇਹਨਾਂ ਨੇ ਜੋ ਸਾਡਾ ਹਾਲ ਜੂਨ 84 ਨਵੰਬਰ 84 ਹੁਣ ਲਗਾਤਾਰਤਾ ਨਾਲ ਕਰ ਰਹੇ ਨੇ ਆਪ ਇਹ ਦੇਸ਼ ਭਗਤ ਬਣੇ ਹੋਏ ਨੇ ਦੂਸਰਿਆਂ ਨੂੰ ਦੇਸ਼ ਧਰੋਹੀ ਬਣਾ ਰਹੇ ਨੇ ਸੋ ਇਹ ਇੱਕ ਰਿਕਾਰਡ ਹੈ ਕਿ ਇੰਨੇ 'ਚੋਂ ਆਲਮੋਸਟ ਸਾਰੇ ਸਿੱਖ ਛੱਡ ਛਡਾ ਕੇ ਕਿੰਨੀ ਮਿਹਨਤ ਨਾਲ ਉਹਨਾਂ ਨੇ ਇੱਥੇ ਆਪਣੇ ਘਰ ਜ਼ਮੀਨਾਂ ਦੂਜੇ ਬਣਾਏ ਸੀ ਛੱਡ ਕੇ ਚਲੇ ਗਏ ਫਿਰ ਇੱਥੇ ਇਮੀਗ੍ਰੇਸ਼ਨ ਦੇ ਸਖ਼ਤ ਕਾਨੂੰਨ ਬਣ ਗਏ ਕੋਈ ਆ ਨਹੀਂ ਸੀ ਸਕਦਾ ਫਿਰ ਤਾਂ 1960 ਤੱਕ ਪਹੁੰਚਦੇ ਹਾਂ ਜਦੋਂ ਕੋਈ ਡਾਕਟਰਸ ਇੰਜੀਨੀਅਰ ਆਏ ਲੇਕਿਨ ਇਹ ਇਸ ਬੈਲਟ ਦੇ ਵਿੱਚ ਜਿਹੜਾ ਸਭ ਤੋਂ ਪੁਰਾਣਾ ਗੁਰਦੁਆਰਾ ਜਿਵੇਂ ਪੈਸੀਫਿਕ ਕੋਸਟ ਖਾਲਸਾ ਦੀਵਾਨ ਸੋਸਾਇਟੀ ਸਟਾਕਟਨ 1909 'ਚ ਬਣਿਆ ਸੋ ਕੁੱਲ ਮਿਲਾ ਕੇ ਇਹ ਜਿਹੜਾ ਯੂਬਾ ਸਿਟੀ ਦਾ ਇਕੱਠ ਹੈ ਔਰ ਮੈਂ ਸਮਝਦਾ ਵੀ ਐਤਕੀ 37ਵਾਂ ਨਗਰ ਕੀਰਤਨ ਸੀ ਔਰ ਮੈਂ ਆਪਣੀ ਸਪੀਚ ਦੇ ਵਿੱਚ ਵੀ ਇਹ ਗੱਲ ਕਹੀ ਸੀ ਕਿ ਵੀ ਤੁਹਾਡੇ ਬਜ਼ੁਰਗ ਕਿੰਨੇ ਸਿਆਣੇ ਸੀ ਜਿਨ੍ਹਾਂ ਨੇ 37 ਸਾਲ ਪਹਿਲਾਂ ਇਹ ਮਹਿਸੂਸ ਕਰ ਲਿਆ ਕਿ ਕਿਵੇਂ ਜਾਲੀ ਗੁਰੂ ਖੜੇ ਕੀਤੇ ਜਾ ਰਹੇ ਨੇ ਕਿਵੇਂ ਦੇਹਧਾਰੀ ਗੁਰੂ ਦਾ ਕਾਨਸੈਪਟ ਨਿਰੰਕਾਰੀ ਰਾਧਾ ਸਵਾਮੀ ਸੌਦਾ ਸਾਧ ਭਨਿਆਰਾ ਆਸ਼ੂਤੋਸ਼ ਅੱਜ ਸਾਨੂੰ ਨਜ਼ਰ ਆਉਂਦੇ ਨੇ ਔਰ ਉਹਨਾਂ ਨੇ ਨਵੰਬਰ ਦੇ ਪਹਿਲੇ ਐਤਵਾਰ ਪੱਕਾ ਫਿਕਸ ਕਰ ਦਿੱਤਾ ਗੁਰੂ ਗ੍ਰੰਥ ਸਾਹਿਬ ਗੁਰਗੱਦੀ ਦਿਵਸ ਕਿ ਭਾਈ ਉਸ ਦਾ ਅਸੀਂ ਨਗਰ ਕੀਰਤਨ ਕਰਨਾ ਔਰ 37 ਸਾਲ ਤੋਂ ਔਰ ਮੈਂ ਜਿਨ੍ਹਾਂ ਨੇ ਪਹਿਲਾਂ ਸ਼ੁਰੂ ਕੀਤਾ ਸੀ ਜਾਂ ਉਹਦੇ 'ਚ ਕਿੰਨੀ ਗਿਣਤੀ ਸੀ ਉਹ ਮੈਨੂੰ ਦੱਸ ਰਹੇ ਸੀ ਜੀ ਫਿਊ ਹੰਡਰਡ ਕਿ ਵੀ ਪਤਾ ਵੀ ਨਹੀਂ ਸੀ ਪਰ ਅੱਜ ਇਹ ਦੀ ਲਾਰਜੈਸਟ ਗੈਦਰਿੰਗ ਸਿੱਖਾਂ ਦੀ ਅਮਰੀਕਾ ਦੀ ਧਰਤੀ ਦੇ ਉੱਤੇ ਬਣ ਗਈ ਹੈ ਸੋ ਸਿਰਫ ਉਸ ਆਨੰਦ ਨੂੰ ਤੁਸੀਂ ਖੇਤਾਂ 'ਚ ਆਲੇ ਦੁਆਲੇ ਜਾਂ ਸੇਵਾ ਦਾ ਪੱਖ ਕਿਉਂਕਿ ਜਦੋਂ ਨਿਸ਼ਾਨ ਸਾਹਿਬ ਦੀ ਸੇਵਾ ਹੋ ਰਹੀ ਸੀ ਤਾਂ ਕੈਨੇਡਾ ਤੋਂ ਪੂਰਾ ਜਥਾ ਸਿੱਖ ਨੇਸ਼ਨ ਦੇ ਥੱਲੇ ਜਿਹਨਾਂ ਨੇ ਬਲੱਡ ਡੋਨੇਸ਼ਨ ਕੈਂਪ ਲਾ ਕੇ ਕੈਨੇਡਾ ਦੀ ਇਸ ਵੇਲੇ ਸਭ ਤੋਂ ਵੱਡੀ ਸਿੱਖ ਨੇਸ਼ਨ ਆਰਗੇਨਾਈਜੇਸ਼ਨ ਹੈ ਜਿਹਨਾਂ ਨੇ ਸਭ ਤੋਂ ਜ਼ਿਆਦਾ ਜੇ ਸਿੱਖਾਂ ਨੇ ਬਲੱਡ ਦਿੱਤਾ ਔਰ ਨਵੰਬਰ ਦੀ ਨਸਲਕੁਸ਼ੀ ਨਾਲ ਜੋੜ ਕੇ ਹੀ ਉਹਨਾਂ ਨੇ ਇਸ ਕਾਨਸੈਪਟ ਨੂੰ ਦਿੱਤਾ ਉਹਨਾਂ ਦੇ ਨੌਜਵਾਨ ਮੇਰੇ ਨਾਲ ਖਲੋਤੇ ਸੀ ਔਰ ਇਸ ਦੇ ਉੱਤੇ ਗੱਲ ਚੱਲ ਰਹੀ ਸੀ ਕਿ ਵੀ ਕਿਵੇਂ ਕਿਸ ਅੰਦਾਜ਼ ਦੇ ਵਿੱਚ ਇਹ ਜਿਹੜੀ ਸਾਰੀ ਗੱਲ ਹੈ ਇਸ ਨੂੰ ਅੱਗੇ ਤੋਰਿਆ ਗਿਆ ਸੋ ਕੁੱਲ ਮਿਲਾ ਕੇ ਤੁਸੀਂ ਉਹ ਸਾਰਾ ਹੀ ਪਾਰਟ ਦੇਖ ਸਕਦੇ ਹੋ ਇਸ ਵਾਰ ਕਿਉਂਕਿ ਜਿੱਥੇ ਪਿਛਲੇ 1 ਸਾਲ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ 100 ਤੋਂ ਜ਼ਿਆਦਾ ਘਟਨਾਵਾਂ ਹੋਈਆਂ ਨੇ ਉਸ ਦਾ ਇੰਪੈਕਟ ਵੀ ਸੀ ਔਰ ਮੈਂ ਆਪਣੀ ਸਪੀਚ ਜਿਵੇਂ ਪੰਜਾਬੀ ਸੂਬੇ ਦੀ 50ਵੀਂ ਵਰ੍ਹੇਗੰਢ ਦੀ ਗੱਲ ਕੀਤੀ ਉਹਦਾ ਇੰਪੈਕਟ ਵੀ ਸੀ ਪਰ ਕੁੱਲ ਮਿਲਾ ਕੇ ਜਦੋਂ ਕੈਨੇਡੀਅਨ ਉਹ ਨੌਜਵਾਨ ਮੇਰੇ ਨਾਲ ਗੱਲ ਕਰ ਰਿਹਾ ਸੀ ਕਿ ਜੀ ਕਿੰਨੀ ਸੇਵਾ ਕਰ ਰਹੇ ਨੇ ਬਹੁਤ ਸਾਰੇ ਜਦੋਂ ਨਿਸ਼ਾਨ ਸਾਹਿਬ ਦੀ ਸੇਵਾ ਚੱਲ ਰਹੀ ਸੀ ਉਹ ਸਾਹਮਣੇ ਸਿੱਖੀ ਸਰੂਪ 'ਚੋਂ ਹੀ ਨਹੀਂ ਸੀ ਉਹਨਾਂ ਨੇ ਕਿਹਾ ਉਹ ਕਹਿਣ ਲੱਗੇ ਜੀ 2-3 ਦਿਨ ਦੇਖੋ ਇਹਨਾਂ ਨੇ ਕਿਵੇਂ ਛੁੱਟੀਆਂ ਲੈ ਕੇ ਸਾਰੇ ਸੇਵਾ 'ਤੇ ਇੱਕ ਮਾਤਾ ਕੋਲ ਖੜੇ ਸੀ ਕਹਿੰਦੇ ਨਹੀਂ ਵੀਰ ਮਹੀਨਾ ਮਹੀਨਾ ਅਸੀਂ ਤਿਆਰੀ ਕਰਦੇ ਹਾਂ ਸੇਵਾ ਦੇ ਲਈ ਕਿਉਂਕਿ 3-3 ਹਫ਼ਤੇ ਪਹਿਲਾਂ ਤੋਂ ਹੀ ਵੱਡੇ ਟੌਪ ਦੇ ਜਥੇ ਰਾਗੀ ਜਥੇ ਕੀਰਤਨੀ ਦੂਜਾ ਉਹਨਾਂ ਦਾ ਸ਼ੁਰੂ ਹੋ ਜਾਂਦਾ ਔਰ ਇਹ ਜਿਹੜਾ ਕਲਮੀਨੇਟ ਹੁੰਦਾ ਇਹਦਾ ਵੀਕ ਐਂਡ 'ਤੇ ਆ ਕੇ ਫਰਾਈਡੇ ਵੱਡਾ ਆਤਿਸ਼ਬਾਜ਼ੀ ਹੁੰਦੀ ਹੈ ਔਰ ਜਦੋਂ ਸਾਡੀ TV84 ਦੀ ਸਾਰੀ ਟੀਮ ਉੱਥੇ ਪਹੁੰਚੀ ਤੁਸੀਂ ਨਾਲ ਸੀ ਜ਼ਾਹਰ ਹੈ ਵੀ ਅਸੀਂ ਸੈਨ ਫਰਾਂਸਿਸਕੋ ਤੋਂ ਜਿਹੜਾ ਉਹ ਡਰਾਈਵ ਕਰਕੇ ਉੱਥੇ ਗਏ ਔਰ ਉੱਥੇ ਜਿੱਦਾਂ ਦੀ ਅਸੀਂ ਹੋਸਪਿਟੈਲਿਟੀ ਮਾਣੀ ਉਹਨਾਂ ਦਾ ਵੀ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਔਰ ਅਲਟੀਮੇਟਲੀ ਆਉਣ ਵਾਲੇ ਦਿਨਾਂ 'ਚ ਅਸੀਂ ਹੋਰਨਾਂ ਦਾ ਵੀ ਸ਼ੁਕਰੀਆ ਅਦਾ ਕਰਾਂਗੇ ਜਿਹੜੇ ਸਾਡੀਆਂ ਟਿਕਟਾਂ ਰੀਇੰਬਰਸ ਕਰ ਦੇਣਗੇ
ਜਾਂ ਸਾਡੀ ਮਦਦ ਕਰਨਗੇ। ਇਸ ਸਟੇਜ ਤੇ ਤਾਂ ਕੋਈ ਸਾਡਾ ਉਹ ਪੱਖ ਅਜੇ ਤੱਕ ਸਾਹਮਣੇ ਨਹੀਂ ਹੈ, ਲੇਕਿਨ ਸਾਡੇ ਅਸੀਂ ਇਸ ਗੱਲ ਦਾ ਵਿੱਚ ਮਾਣ ਮਹਿਸੂਸ ਕਰਦੇ ਹਾਂ ਕਿ ਅਸੀਂ ਇਸ ਨੂੰ ਤਿੰਨੋਂ ਦਿਨ ਕਵਰ ਵੀ ਕੀਤਾ ਔਰ ਬਹੁਤ ਸਾਰੇ ਸਾਡੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਵੀਰ ਭੈਣਾਂ ਨੇ ਤੁਹਾਨੂੰ ਵੀ ਆ ਕੇ ਮਿਲਦੇ ਰਹੇ, ਪਛਾਣਦੇ ਰਹੇ ਔਰ ਉਹਨਾਂ ਨੇ ਬਹੁਤ ਸਾਰਿਆਂ ਨੇ ਆ ਕੇ ਸ਼ੁਕਰੀਆ ਅਦਾ ਕੀਤਾ। ਔਰ ਇਹ ਜਿਹੜਾ ਪਿਆਰ ਤੁਸੀਂ ਮਹਿਸੂਸ ਕਰਦੇ ਹੋ ਇਹਨੂੰ ਜਿਵੇਂ ਕਬੀਰ ਸਾਹਿਬ ਦਾ ਫਰਮਾਨ ਹੈ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ, ਉਹ ਤੁਸੀਂ ਉਹਨਾਂ ਦੀ ਬੋਡੀ ਲੈਂਗੁਏਜ ਮਿਲਣ ਵਾਲਿਆਂ ਦੀਆਂ ਉਹਨਾਂ ਦੀਆਂ ਅੱਖਾਂ 'ਚ ਉਮੜਦਾ ਪਿਆਰ ਮੋਹ ਉਹ ਦੇਖ ਸਕਦੇ ਹੋ। ਹਾਂ, ਔਰ ਉਹ ਤੁਹਾਡੇ ਲਈ ਇੱਕ ਹੌਸਲੇ ਵਾਲੀ ਗੱਲ ਹੁੰਦੀ। ਸੋ ਫਰਾਈਡੇ ਸ਼ਾਮ ਆਤਿਸ਼ਬਾਜ਼ੀ ਸੀ ਔਰ ਇਹ ਵੀ ਇੱਕ ਯੂਨੀਕ ਐਕਸਪੀਰੀਅੰਸ ਹੁੰਦਾ ਕਿ ਚਾਰ ਚਫੇਰੇ ਦੋ ਦੋ ਮੀਲ ਤੱਕ ਤੁਹਾਨੂੰ ਪਾਰਕਿੰਗ ਨਹੀਂ ਮਿਲਦੀ ਔਰ ਅਸੀਂ ਵੀ ਸੈਨ ਫ੍ਰਾਂਸਿਸਕੋ ਤੋਂ ਡਰਾਈਵ ਕਰਕੇ ਉੱਥੇ ਪਹੁੰਚਣ ਤੱਕ ਜਿਹੜਾ ਯੂਜਲੀ 2 ਜਾਂ 2.25 ਘੰਟੇ ਲੱਗਣੇ ਚਾਹੀਦੇ ਨੇ, ਸਾਨੂੰ ਆਲਮੋਸਟ 5 ਘੰਟੇ ਲੱਗੇ ਔਰ ਬਹੁਤ ਸਾਰੇ ਤਾਂ ਜਿਹੜੇ ਨੇ ਉਹ ਨੇੜੇ ਵੀ ਨਹੀਂ ਪਹੁੰਚ ਸਕਦੇ। ਹਾਲਾਂਕਿ ਹਰ ਸਾਲ ਬੜਾ ਸੁਚੱਜਾ ਪ੍ਰਬੰਧ ਹੁੰਦਾ ਹੈ, ਵੱਡੇ ਵੱਡੇ ਪਾਰਕਿੰਗ ਲੋਟ ਨੇ। ਸੋ ਆਤਿਸ਼ਬਾਜ਼ੀ ਫਰਾਈਡੇ ਉੱਥੇ ਲਗਾਤਾਰ ਸਵੇਰ ਸ਼ਾਮ ਦੀਵਾਨ ਚੱਲਦੇ ਔਰ ਜਦੋਂ ਤੁਸੀਂ ਚਾਰ ਚਫੇਰੇ ਫੂਡ ਦੇ ਸਟਾਲ ਦੇਖਦੇ ਹੋ, ਫਿਰ ਇਹ ਕਹਿੰਦੇ ਨੇ ਕਿ ਬਈ ਉਹ ਕੋਈ ਜੋਕਿੰਗਲੀ ਕਹਿ ਰਿਹਾ ਸੀ, ਮੈਂ ਕਿਹਾ ਜੀ ਜਿਹੜੇ ਇਹ ਅੱਜ ਲਾਰਜੈਸਟ ਡੈਮੋਕਰੇਸੀ ਕਹਿੰਦੇ ਨੇ ਇਹ ਲੋਕਾਂ ਨੂੰ ਭੁੱਖੇ ਮਾਰ ਰਹੇ ਨੇ, ਸਾਡੇ ਖਵਾ ਖਵਾ ਕੇ ਮਾਰਦੇ ਜੀ। ਕਹਿੰਦੇ ਪਏ ਸੀ ਜੇ ਗੁਰੂ ਘਰਾਂ ਵਿੱਚੋਂ ਜਾਂ ਜਿਸ ਤਰ੍ਹਾਂ ਯੂਬਾ ਸਿਟੀ ਵਿੱਚ ਗੁਰੂ ਘਰ ਵਿੱਚ ਕਿੰਨਾ ਵਧੀਆ ਲੰਗਰ ਦਾ ਪ੍ਰਬੰਧ ਹੈ, ਕਹਿੰਦੇ ਜੇ ਇਹਦੇ ਵਿੱਚੋਂ ਇਹਨੂੰ ਕੱਢ ਦਈਏ ਤੇ ਫਿਰ ਮੈਂ ਕਿਹਾ ਡਰ, ਮੈਂ ਕਿਹਾ ਇੱਥੇ ਫਿਰ ਕਿਸੇ ਨੇ ਨਹੀਂ ਆਉਣਾ ਹੈਗਾ। ਨਹੀਂ ਨਹੀਂ ਇਹ ਤੁਹਾਡਾ ਠੀਕ ਨਹੀਂ ਹੈ, ਇਹ ਤਾਂ ਹਮੇਸ਼ਾ ਮੈਂ ਇਹ ਸਮਝਦਾ ਔਰ ਕਹਿੰਦਾ ਵੀ ਹੈ ਕਿ ਬਈ ਗੁਰੂ ਨਾਨਕ ਸਾਹਿਬ ਨੇ ਆਪਣੇ ਪਿਤਾ ਦੀਆਂ ਚਪੇੜਾਂ ਖਾ ਕੇ 20 ਰੁਪਈਏ ਦਾ ਦੀ ਜਿਹੜੀ ਜਿਹੜਾ ਮੂਲ ਪਾਇਆ ਹੋਇਆ ਉਹਨਾਂ ਭੁੱਖੇ ਫਕੀਰਾਂ ਨੂੰ ਖਵਾਉਣ ਦਾ, ਇਹ ਉਹ 20 ਰੁਪਏ ਨੇ ਤੇ ਗੁਰੂ ਨਾਨਕ ਸਾਹਿਬ ਦੇ ਚਿਹਰੇ ਦੇ ਉੱਤੇ ਉਹ ਪਿਤਾ ਦੀਆਂ ਚਪੇੜਾਂ ਦੇ ਨਿਸ਼ਾਨ ਜਿਹੜੇ ਸਾਨੂੰ ਵੀ ਯਾਦ ਕਰਵਾਉਂਦੇ ਨੇ, ਮਾੜੇ ਤੋਂ ਮਾੜਾ ਸਿੱਖ ਵੀ ਹੋਏਗਾ। ਔਰ ਇਹ ਪੰਜਾਬ ਦੇ ਵੀ ਕਲਚਰ, ਇਹ ਸਿੱਖ ਕਲਚਰ ਦੀ ਬਦੌਲਤ ਅਸੀਂ ਬਾਕੀ 'ਚ ਦੇਖਦੇ ਹਾਂ ਕਿ ਵੀ ਇਹ ਜਿਹੜਾ ਸੇਵਾ ਦਾ ਪੱਖ ਹੈ ਔਰ ਇਹ ਇਹਦਾ ਕੋਈ ਮੁਕਾਬਲਾ ਨਹੀਂ। ਸਾਡੇ ਬਹੁਤ ਸਾਰੀਆਂ ਕਮਜ਼ੋਰੀ ਨਹੀਂ ਪੰਜਾਬ ਦੇ ਵਿੱਚ ਹੈ, ਲੇਕਿਨ ਕਿਉਂਕਿ ਸਿੱਖ ਜਿਵੇਂ ਇੱਕ ਇਸਲਾਮਿਕ ਸਕਾਲਰ ਨੇ 20ਵੀਂ ਸਦੀ ਦੀ ਬਿਗਨਿੰਗ ਕਿਹਾ ਕਿ ਸਿੱਖ ਪੰਜਾਬ ਦੀ ਰੂਹ ਨੇ। ਸੋ ਜਦੋਂ ਕੋਈ ਵੀ ਇਸ ਕਿਸਮ ਦੀ ਗੱਲ ਸਾਹਮਣੇ ਆਉਂਦੀ ਹੈ ਤਾਂ ਫਿਰ ਇਹ ਪੰਜਾਬ ਦੀ ਰੂਹ ਵਾਲਾ ਜਲਵਾ ਹੁੰਦਾ। ਵੈਸੇ ਹੋਸਪਿਟੈਲਿਟੀ, ਮਹਿਮਾਨ ਨਵਾਜ਼ੀ ਸਾਡੇ ਪੰਜਾਬ ਦਾ ਹਿੱਸਾ। ਸੋ ਕੁੱਲ ਮਿਲਾ ਕੇ ਫਰਾਈਡੇ ਸ਼ਾਮ ਤਾਂ ਅਸੀਂ ਵੀ ਸੈਟਲ ਹੋਏ, ਆਪਣੇ ਕੈਮਰੇ ਕੁਮਰੇ ਕੱਢੇ, ਆਤਿਸ਼ਬਾਜ਼ੀ ਦੇਖੀ, ਆਪਣਾ ਜਿਹੜਾ ਜਾ ਕੇ ਬੂਥ ਜਿਹੜਾ ਕਿ ਬਿਲਕੁਲ ਗੁਰਦੁਆਰਾ ਸਾਹਿਬ ਦੇ ਬਾਹਰ। ਔਰ ਇਸ ਵਾਰੀ ਗੱਲ ਹੋਰ ਵੀ ਬਿਹਤਰ ਸੀ ਕਿਉਂਕਿ ਮੈਨੂੰ ਥੋੜ੍ਹਾ ਜਿਹਾ ਫੀਅਰ ਸੀ ਜਦੋਂ ਪਿੱਛੇ ਯੂਬਾ ਸਿਟੀ ਦੇ ਹਵਾਲੇ ਨਾਲ ਆਇਆ ਜੀ, ਉੱਥੇ ਜਿਹੜੀ ਕਮੇਟੀ ਬਣੀ ਹੈ ਉਹ ਬਾਦਲ ਅਕਾਲੀਆਂ ਦੀ ਹੈ, ਦੂਜੇ ਹੈ, ਸੋ ਸਾਨੂੰ ਲੱਗਦਾ ਸੀ ਜੀ PTC ਵਾਲਿਆਂ ਦੀ ਝੰਡੀ ਹੋਏਗੀ। ਪਰ ਹਾਲਾਂ ਮੈਂ ਮੋਨੀਟਰ ਕਰ ਰਿਹਾ ਸੀ ਉਹਨਾਂ ਦੇ ਜਿਹੜੇ ਇਨਸਾਈਡਰ ਕਮੇਟੀ ਮੈਂਬਰ ਸੀ, ਉਹਨਾਂ ਨੇ ਪਹਿਲਾਂ ਹੀ ਫੈਸਲਾ ਕੀਤਾ ਸੀ ਕਿ PTC ਦਾ ਕੋਈ ਬੂਥ ਨਹੀਂ ਹੋਏਗਾ, ਇਹਦੀ ਕੋਈ ਕਵਰੇਜ ਨਹੀਂ ਉਹ ਕਰ ਸਕਣਗੇ। ਹਾਲਾਂ ਇਹ ਪਤਾ ਲੱਗਿਆ ਵੀ ਵਿਦਆਊਟ ਲੋਗੋ ਕੋਈ ਉਹਨਾਂ ਨੇ ਸ਼ਾਰਟ ਸ਼ੂਟ ਲੈ ਕੇ ਦਿਖਾਏ ਪਹਿਲੇ ਦਿਨ, ਲੇਕਿਨ ਉਹਨਾਂ ਨੂੰ ਲੱਭਦੇ ਫਿਰਦੇ ਰਹੇ ਨੌਜਵਾਨ ਵੀ ਹੈ ਕਿੱਥੇ, PTC ਵਾਲੇ ਕਹਿੰਦੇ ਕੈਮਰੇ ਨਹੀਂ ਰਹਿਣ ਦੇਣੇ, ਪਰ ਕੋਈ ਨਜ਼ਰ ਨਹੀਂ ਆਏ। ਸੋ ਜਿਹੜੇ ਤਿੰਨੋਂ ਚੈਨਲ ਸੀ ਮੇਜਰ ਜਿਹਨਾਂ ਦੇ ਵਿੱਚ ਜਸ ਪੰਜਾਬੀ, TV 84 ਔਰ ਗਲੋਬਲ, ਸਾਨੂੰ ਉਹਨਾਂ ਨੇ ਇੱਕ ਸਾਂਝਾ ਸਪੋਟ ਦਿੱਤਾ ਸੀ। ਸੋ ਐਤਕੀ ਕਿਸੇ ਦੀ ਝੰਡੀ ਨਹੀਂ ਸੀ, ਕਿਸੇ ਨੇ ਆ ਕੇ ਸਾਡੇ ਟੈਂਟ ਨਹੀਂ ਉਖਾੜਨ ਦੀ ਕੋਸ਼ਿਸ਼ ਕੀਤੀ ਜਿਵੇਂ ਪਿਛਲੀ ਵਾਰ ਕੀਤੀ ਸੀ, ਔਰ ਕਿਸੇ ਨੂੰ ਵੈਸੇ ਕਮੇਟੀ ਨੇ ਪੈਸੇ ਵੀ ਨਹੀਂ, ਉਹਨਾਂ ਨੇ ਕਿਹਾ ਜੀ ਆਪਣਾ ਆਪਣਾ ਕਵਰ ਕਰੋ। ਪਰ TV 84 ਦਾ ਇਸ ਲਈ ਰਿਹਾ, ਸਾਡੇ ਕੋਲ ਵੱਡੇ ਵੱਡੇ ਸਿਲੰਡਰ, TV 84 ਦੇ ਕਲਰਫੁਲ ਬੈਲੂਨ, ਇੱਕ ਸਟੇਜ ਤੇ ਜਦੋਂ ਹਜ਼ਾਰਾਂ ਲੋਕਾਂ ਚੋਂ ਜਿਹਨਾਂ ਦੇ ਨਾਲ ਬੱਚੇ ਨੇ ਦੂਜੇ ਬੈਲੂਨ ਫੜੇ ਸੀ, ਤੇ ਇਵੇਂ ਲੱਗਦਾ ਸੀ ਕਿ ਵੀ ਇਹ ਜਿਹੜਾ TV 84 ਦੀ ਇੱਕ ਯੂਨੀਕ ਥਾਂ ਹੈ। ਚਲੋ ਅਸੀਂ ਆਪਣੇ ਵੀ ਸਿਫਤ ਤਾਂ ਕਰਨੀ ਹੈ, ਬਟ ਇਹ ਵੀ ਇੱਕ, ਬਹੁਤ ਸਾਰਿਆਂ ਨੇ ਵੀ ਆ ਕੇ ਕਿਹਾ ਜੀ ਕਿ ਕਲਰਫੁਲ ਹੈ ਤੁਹਾਡਾ। ਔਰ ਸੈਚਰਡੇ ਦੇ ਜਿਹੜੇ ਪ੍ਰੋਗਰਾਮ ਸੀ, ਬੇਸ਼ੱਕ ਸਾਡੀ ਟੀਮ ਦੇ ਸਾਰੇ ਹੀ ਬਿਜ਼ੀ ਸੀ, ਸਵੇਰੇ 4 ਵਜੇ ਉੱਠ ਕੇ ਦੌੜਨ ਵਾਲੀ ਗੱਲ ਹੁੰਦੀ ਸੀ, ਤੇ ਸੈਚਰਡੇ ਪਹਿਲੀ ਜਿਹੜੀ ਇਵੈਂਟ ਜਿਸ ਨੂੰ ਕਵਰ ਕੀਤਾ ਔਰ ਜਿਹਨਾਂ ਜਿਹਨਾਂ ਦੇ ਇਵੈਂਟਸ ਦੇ ਅਸੀਂ ਸ਼ਾਰਟਸ ਦਿਖਾ ਰਹੇ ਹਾਂ ਆਪਣੇ ਦਰਸ਼ਕਾਂ ਨੂੰ ਤਾਂ ਕਿ ਉਹਨਾਂ 'ਚ ਕਿਊਰੋਸਿਟੀ ਰਹੇ, ਜਦੋਂ ਤੱਕ ਅਸੀਂ ਵੀਕਐਂਡ 'ਤੇ ਇਹਨੂੰ ਫੁੱਲ ਫਲੈਜਡ ਪੈਰੇਡ ਔਰ ਦੂਜਿਆਂ ਨੂੰ ਦਿਖਾਵਾਂਗੇ ਤਾਂ ਦੇ ਸ਼ੁੱਡ ਨੋ ਕਿ ਕੀ ਹੋਇਆ। ਔਰ ਨਿਸ਼ਾਨ ਸਾਹਿਬ ਦੀ ਸੇਵਾ ਮੈਂ ਸਮਝਦਾ, ਔਰ ਇਸ ਗੱਲ ਨੂੰ ਮੈਂ ਆਪਣੀ ਸ਼ਾਮ ਦੀ ਸੈਚਰਡੇ ਦੀਵਾਨ ਦੀ ਸਪੀਚ ਦੇ ਵਿੱਚ ਵੀ ਦੁਹਰਾਇਆ ਸੀ ਕਿ ਜਦੋਂ ਅਸੀਂ ਗ੍ਰੰਥ ਅਤੇ ਪੰਥ ਦੀ ਗੱਲ ਕਰਦੇ ਜੀ, ਅਤੇ ਇਹ ਜਦੋਂ ਅਸੀਂ ਪੜ੍ਹਦੇ ਹਾਂ, ਝੂਲ 'ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਸਾਜ 'ਤੇ ਦੀਵਾਨ ਰਹੇ ਪੰਥ ਮਹਾਰਾਜ ਕੇ। ਹੁਣ ਇਹ ਝੂਲ 'ਤੇ ਨਿਸ਼ਾਨ ਦਾ ਮਤਲਬ ਸੋਵਰਨਿਟੀ ਹੈ, ਬਾਦਸ਼ਾਹਤ ਹੈ, ਔਰ ਜਿਸ ਪ੍ਰੇਮ ਦੇ ਨਾਲ, ਬਾਕੀ ਪ੍ਰੇਮ ਹੈ ਤੁਸੀਂ ਲੱਸੀ ਨਾਲ ਧੋਂਦੇ ਹੋ, ਉਹਦੀ ਇਕੱਲੀ ਇਕੱਲੀ ਤਣੀ ਜਿਹੜੇ ਪੁਰਾਣਾ ਚੋਲਾ
ਜਿਹੜਾ ਉਹਨੂੰ ਬਦਲਦਿਆ ਜਾਂਦਾ ਨਵਾਂ ਆਉਂਦਾ ਪਰ ਜਿਹੜੀ ਸ਼ਰਧਾ ਪਿਆਰ ਬਹੁਤ ਸਾਰੇ ਉਸ ਚ ਕਿਵੇਂ ਨੰਗੇ ਪੈਰ ਖਲੋਤੇ ਨੇ ਔਰ ਉਦੋਂ ਤੁਸੀਂ ਜਦੋਂ ਚਾਰ ਚਫੇਰਾ ਦੇਖਦੇ ਹੋ ਤਾਂ ਫਿਰ ਇਹ ਲੱਗਦਾ ਵੀ ਨਹੀਂ ਸਿੱਖੇ ਦੀਆਂ ਜੜ੍ਹਾਂ ਬੜੀਆਂ ਡੂੰਘੀਆਂ ਔਰ ਜਿਉਂ ਹੀ ਉਹ ਨਿਸ਼ਾਨ ਸਾਹਿਬ ਫਿਰ ਅੱਜ ਕਿਉਂਕਿ ਮਾਡਰਨ ਟੈਕਨੀਕ ਹੈ ਲੀਵਰ ਸਿਸਟਮ ਹੈ ਪੁਲੀ ਦੇ ਨਾਲ ਜਦੋਂ ਉੱਪਰ ਚੜ੍ਹਦਾ ਤੇ ਫਿਰ ਜਿਵੇਂ ਉਹ ਜੋਸ਼ ਔਰ ਚਾਰ ਚਫੇਰਾ ਬੋਲੇ ਸੋ ਨੇ ਹਾਲ ਗੂੰਜਦੇ ਇਹ ਆਪਣੇ ਆਪ ਦੇ ਵਿੱਚ ਹੈ ਕਿ ਭਾਈ ਵਾਕਿਆ ਹੀ ਇਹ ਨਿਸ਼ਾਨ ਸਿਰਫ ਇਸ ਲਈ ਕੇਸਰੀ ਨਹੀਂ ਹੈ ਇਹਦਾ ਰੰਗ ਕੇਸਰੀ ਹੈ ਇਹਨੂੰ ਸਿੱਖਾਂ ਨੇ ਚਾਰ ਸਦੀਆਂ ਜੇ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਤੋਂ ਅਸੀਂ ਸ਼ਹਾਦਤ ਦਾ ਸਫ਼ਰ ਦੇਖੀਏ ਚਾਰ ਸਦੀਆਂ ਪਹਿਲੇ ਸ਼ਹੀਦ ਗੁਰੂ ਗੁਰੂ ਅਰਜਨ ਸਾਹਿਬ ਨੇ ਆਪਣੀ ਸ਼ਹਾਦਤ ਦਿੱਤੀ ਔਰ ਇਸ ਨੂੰ ਅਸੀਂ ਉਸ ਖੂਨ ਦੇ ਨਾਲ ਰੰਗੇ ਔਰ ਉਸ ਦੇ ਵਿੱਚ ਜਿਹੜਾ ਨਿਸ਼ਾਨ ਦਾ ਝੂਲਣਾ ਇਹ ਆਪਣੇ ਆਪ ਦੇ ਵਿੱਚ ਉਹ ਇੱਕ ਬੜਾ ਟੱਚਿੰਗ ਕਿਉਂਕਿ ਹਾਲਾਂ ਬੇਸ਼ੱਕ ਅਸੀਂ ਹੁਣ ਮੀਡੀਆ ਦੇ ਤੌਰ 'ਤੇ ਵੀ ਦੇਖਦੇ ਹਾਂ ਪਰ ਮੈਂ ਆਪਣੀ ਐਮੋਸ਼ਨ ਨੂੰ ਜਿਹੜੀ ਬਤੌਰੇ ਸਿੱਖ ਔਰ ਤੁਸੀਂ ਵੀ ਬਾਕੀ ਵੀ ਅਸੀਂ ਰੋਕ ਨਹੀਂ ਸਕਦੇ ਜਦੋਂ ਅਸੀਂ ਇਸ ਕਿਸਮ ਦੀ ਚੜ੍ਹਤ ਦਾ ਮਾਹੌਲ ਖਾਲਸੇ ਦਾ ਦੇਖਦੇ ਹਾਂ ਕਿਉਂਕਿ ਬਹੁਤ ਵਾਰੀ ਤਾਂ ਕਮਜ਼ੋਰੀ ਦੀਆਂ ਗੱਲਾਂ ਹੀ ਹੁੰਦੀਆਂ ਨੇ ਔਰ ਫਿਰ ਕੰਪੈਰੀਜ਼ਨ ਵੀ ਆ ਜਾਂਦਾ ਕਿ ਵੀ ਪੰਜਾਬ ਦੀ ਧਰਤੀ 'ਤੇ ਕਿਸ ਕਦਰ ਸਾਡੇ ਭਰਾ ਭੈਣਾਂ ਇੱਕ ਗੁਲਾਮੀ ਦੇ ਸੰਗਲਾਂ ਵਿੱਚ ਨੂੜੇ ਹੋਏ ਨੇ ਔਰ ਇਹਨਾਂ ਮੁਲਕਾਂ ਦੇ ਵਿੱਚ ਜਿੱਥੇ ਪ੍ਰੋਕਲੇਮ ਕੀਤਾ ਜਾਂਦਾ ਇਸ ਦਿਨ ਨੂੰ ਐਜ਼ ਏ ਸਪੈਸ਼ਲ ਹੈਰੀਟੇਜ ਡੇ ਛੁੱਟੀ ਦਾ ਹੁੰਦਾ ਸਾਰਾ ਐਡਮਿਨਿਸਟ੍ਰੇਸ਼ਨ ਤੁਹਾਡਾ ਉਹਦਾ ਬੈਕ ਐਂਡ ਕਾਲ ਹੁੰਦਾ ਔਰ ਫਿਰ ਉਸ ਦਿਨ ਹੀ ਕਿਉਂਕਿ ਦੋ ਤਿੰਨ ਇਵੈਂਟਸ ਨਾਲ ਦੀ ਨਾਲ ਸੀ ਇੱਕ ਇਵੈਂਟ ਔਰ ਇਹਦੇ 'ਚ ਖਾਸ ਤੌਰ 'ਤੇ ਪਾਕਿਸਤਾਨ ਤੋਂ ਜਿਹੜੇ ਇੱਕ ਬੇਸ਼ੱਕ ਉਹਨਾਂ ਦਾ ਸੰਬੰਧ ਹੁਣ ਦੂਸਰੀ ਸੁਸਾਇਟੀਜ਼ ਨਾਲ ਜਿਹੜੀ ਪ੍ਰੀਜ਼ਰਵ ਕਰਦੇ ਨੇ ਉੱਥੋਂ ਦੇ ਹਿਸਟੋਰੀਕਲ ਮੋਨੂਮੈਂਟਸ ਨੂੰ ਮਿਸਟਰ ਸ਼ਾਹਿਦ ਸ਼ਬੀਰ ਜੀ ਆਪਣੇ ਤੌਰ 'ਤੇ ਉਹਨਾਂ ਦਾ ਐਫਰਟ ਆ ਜਿਸ ਕਦਰ ਹੈ ਕਿ ਉਹਨਾਂ ਨੇ ਹਜ਼ਾਰਾਂ ਇਤਿਹਾਸਕ ਮੋਨੂਮੈਂਟ ਔਰ ਗੁਰਦੁਆਰੇ ਔਰ ਈਵਨ ਮੰਦਰ ਵੀ ਉਹਨਾਂ ਦੇ ਉੱਤੇ ਕੰਮ ਕੀਤਾ ਸੋ ਪੰਜਾਬੀ ਅਮੈਰੀਕਨ ਹੈਰੀਟੇਜ ਸੁਸਾਇਟੀ ਵੱਲੋਂ ਉਹਨਾਂ ਦਾ ਇੱਕ ਪ੍ਰੋਗਰਾਮ ਇੱਕ ਸਪੈਸ਼ਲ ਥਾਂ ਦੇ ਉੱਤੇ ਰੱਖਿਆ ਹੋਇਆ ਸੀ ਅਸੀਂ ਰਸ਼ ਕਰਕੇ ਉਹਨੂੰ ਕਵਰ ਕੀਤਾ ਔਰ ਉਹ ਵੀ ਆਪਣੇ ਆਪ ਦੇ ਵਿੱਚ ਇੱਕ ਬੜਾ ਟੱਚਿੰਗ ਐਕਸਪੀਰੀਅੰਸ ਸੀ ਕਿਉਂਕਿ ਸਾਡੇ ਕੋਲ ਇਸ ਵੇਲੇ ਬਹੁਤ ਸਾਰੇ ਪ੍ਰੋਗਰਾਮ ਸਨ ਕਵਰ ਕਰਨ ਵਾਲੇ ਸੋ ਆਉਣ ਵਾਲੇ ਪੀਰੀਅਡ 'ਚ ਅਸੀਂ ਇਹਨਾਂ ਨੂੰ ਸੈਗਮੈਂਟ ਰੂਪਸ ਦੇ ਵਿੱਚ ਖਾਸ ਤੌਰ 'ਤੇ ਜਿਹੜਾ ਉਹਨਾਂ ਨੇ ਸ਼ੋਅ ਦਿੱਤਾ ਕਿ ਕਿਵੇਂ ਉਹਨਾਂ ਨੇ ਔਰ ਉਹ ਵੀ ਆਪਣੇ ਆਪ 'ਚ ਅੱਖਾਂ 'ਚ ਅੱਥਰੂ ਲਿਆਉਣ ਵਾਲਾ ਸੀ ਤੁਹਾਡਾ ਪ੍ਰਾਈਡ ਔਰ ਜਿੱਥੇ ਜਿੱਥੇ ਸਿੱਖ ਸੀ ਫਰੰਟੀਅਰ ਦੇ ਐਂਡ ਤੋਂ ਲੈ ਕੇ ਇੱਧਰ ਤੱਕ ਲਾਹੌਰ ਤੱਕ ਔਰ ਖਾਸ ਤੌਰ 'ਤੇ ਜਿਵੇਂ ਸ਼ਾਹਿਦ ਸ਼ਬੀਰ ਜਿਹੜੇ ਨੇ ਉਹ ਪਿਆਰ ਨਾਲ ਭਰੇ ਹੋਏ ਸੀ ਹਾਲਾਂ ਉਸ ਦਾ ਆਲਰੇਡੀ TV84 ਫੇਸਬੁੱਕ ਦੇ ਉੱਤੇ ਸਾਡੀ ਅੱਧੀ ਜਿਹੀ ਲੰਗੜੀ ਜਿਹੀ ਸਪੀਚ ਵੀ ਪੋਸਟ ਕੀਤੀ ਹੋਈ ਹੈ ਉਹਨਾਂ ਦੇ ਪਾਰਟ ਨੂੰ ਵੀ ਕੀਤਾ ਹੋਇਆ ਔਰ ਉਹਦੇ 'ਤੇ ਕਾਫ਼ੀ ਪੋਜ਼ਿਟਿਵ ਕਾਮੈਂਟਸ ਨੇ ਲੇਕਿਨ ਅਸੀਂ ਇਹ ਪੂਰਾ ਸਲਾਈਡ ਸ਼ੋਅ ਉਹਨਾਂ ਤੋਂ ਇਨ ਓਰੀਜਨਲ ਵੀ ਡਿਮਾਂਡ ਕੀਤਾ ਔਰ ਉਹਨਾਂ ਦੀ ਕਾਮੈਂਟਰੀ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝਾ ਕਰਾਂਗੇ ਔਰ ਇਸ ਤੋਂ ਇਮੀਡੀਏਟਲੀ ਬਾਅਦ ਕਿਉਂਕਿ ਇਸ ਸੁਸਾਇਟੀ ਦੇ ਰੂਹੇ ਰਵਾਂ ਡਾਕਟਰ ਜਸਬੀਰ ਸਿੰਘ ਕੰਗ ਨੇ ਪੁਰਾਣੇ ਸਾਡੇ ਦੋਸਤ ਵੀ ਨੇ ਉਹਨਾਂ ਨੇ ਇਨਸਿਸਟ ਕੀਤਾ ਕਿ ਵੀ ਅਸੀਂ ਜਿਹੜਾ ਇੱਕ ਪੂਰਾ ਜਿੱਥੇ ਬਾਕੀ ਮਿਊਜ਼ੀਅਮਸ ਦੀਆਂ ਗੈਲਰੀਜ਼ ਨੇ ਸਿੱਖ ਹੈਰੀਟੇਜ ਮਿਊਜ਼ੀਅਮ ਵੀ ਬਣਾਇਆ ਉੱਥੇ ਤੁਸੀਂ ਚਲੋ ਉੱਥੇ ਦੋ ਤਿੰਨ ਉਹਨਾਂ ਨੇ ਅਮੈਰੀਕਨਸ ਨੂੰ ਵੀ ਸੱਦਿਆ ਹੋਇਆ ਸੀ ਸੋ ਸਾਡੀ ਅਸੀਂ ਟੀਮ ਦੇ ਨਾਲ ਉੱਥੇ ਵੀ ਪਹੁੰਚੇ ਉੱਥੇ ਵੀ ਉਹਨਾਂ ਨੇ ਕਿਵੇਂ ਪਹਿਲੇ ਸਿੱਖ ਆਏ ਉਹਨਾਂ ਨੂੰ ਕੀ ਫੇਸ ਕਰਨਾ ਪਿਆ ਕਿਵੇਂ ਕੀ ਔਰ ਕੁਛ ਬੜੇ ਅੱਛੇ ਪੋਰਟਰੇਟ ਜਿਹੜੇ ਉਹਨਾਂ ਨੇ ਉਸ ਪੀਰੀਅਡ ਦੇ ਜਿਹੜੀ ਪਹਿਲੀ ਜਨਰੇਸ਼ਨ ਸਿੱਖਾਂ ਦੀ ਆਈ ਗੋਰੀਆਂ ਨਾਲ ਵਿਆਹ ਨਹੀਂ ਸੀ ਕਰ ਸਕਦੇ ਕਿਉਂਕਿ ਉਹ ਸਿਟੀਜ਼ਨ ਸਨ ਔਰ ਉਹਨਾਂ ਦੀ ਸਿਟੀਜ਼ਨਸ਼ਿਪ ਲੂਜ਼ ਹੁੰਦੀ ਸੀ ਉਹਨਾਂ ਕੋਲ ਸਿਰਫ ਬਰਾਊਨ ਜਾਂ ਬਲੈਕ ਚੋਇਸ ਸੀ ਆਪਣੇ ਮੁਲਕ 'ਚੋਂ ਜਿਹੜਾ ਬਰਾਈਡ ਮੰਗਵਾ ਨਹੀਂ ਸੀ ਸਕਦੇ ਸੋ ਬਹੁਤ ਸਾਰੀ ਪਹਿਲੀ ਜਨਰੇਸ਼ਨ ਹੈ ਉਹਨਾਂ ਨੂੰ ਮੈਕਸੀਕਨਸ ਦੇ ਨਾਲ ਹੀ ਉਹ ਵੀ ਹੋਣਾ ਕਿ ਵੀ ਉਹ ਵੀ ਟੋਰਟਿਲਾ ਬਣਾ ਲੈਂਦੇ ਨੇ ਰੋਟੀਆਂ ਦੇ ਤਾਂ ਸ਼ੌਕੀਨ ਰਹੀ ਹੈ ਅਤੇ ਉੱਥੋਂ ਸ਼ੁਰੂ ਹੋ ਕੇ ਸਾਰਾ ਸਫ਼ਰ ਇਹ ਵੀ ਆਪਣੇ ਆਪ 'ਚ ਇੱਕ ਪ੍ਰਾਪਤੀ ਹੈ ਕਿ ਉਹ ਪਰਮਾਨੈਂਟ ਤੌਰ ਦੇ ਉੱਤੇ ਉੱਥੇ ਐਸਟੈਬਲਿਸ਼ ਕਰ ਦਿੱਤੀ ਹੈ ਗੈਲਰੀ 'ਚ ਕਿ ਭਾਈ ਸਿੱਖਾਂ ਨੇ ਕਿਵੇਂ ਆ ਕੇ ਸਟਰਗਲ ਕੀਤਾ ਫਿਰ ਸੈਚਰਡੇ ਦੀ ਸ਼ਾਮ ਆ ਗਈ ਔਰ ਇਸ ਪੀਰੀਅਡ ਦੇ ਵਿੱਚ ਜਿਹੜਾ ਤੁਸੀਂ ਔਰ ਦੂਸਰਿਆਂ ਨੇ ਜਿਵੇਂ ਜਾ ਕੇ ਅੱਡ ਸਟਾਲਸ ਜਿਹੜੇ ਸੀ ਕਿਉਂਕਿ ਜਿੰਨੀਆਂ ਪੰਥਕ ਔਰਗਨਾਈਜੇਸ਼ਨਸ ਕੰਮ ਕਰਨ ਵਾਲੀਆਂ ਨੇ ਹਿਊਮੈਨੀਟੇਰੀਅਨ ਯੂਨਾਈਟਿਡ ਸਿੱਖਸ ਹੈ ਔਰ ਸਿੱਖਸ ਫਾਰ ਜਸਟਿਸ ਉਹਨਾਂ ਦੇ ਆਪਣੇ ਬੂਥ ਵੀ ਸਨ ਔਰ ਬੜੇ ਕਲਰਫੁੱਲ ਰੇਡੀਓ ਵਾਇਸ ਆਫ ਖਾਲਸਾ ਔਰ ਪੰਜਾਬੀ USA ਕਿੰਨੇ ਫਿਰ ਜਿਹੜੀ ਯੂਨੀਕ ਸੇਵਾ ਸੀ ਜਿੱਥੇ ਗੋਰਿਆਂ ਦੀਆਂ ਲੰਬੀਆਂ ਲਾਈਨਾਂ ਔਰ ਪਤਾ ਨਹੀਂ ਕਿੱਥੋਂ ਪੱਗਾਂ ਆ ਰਹੀਆਂ ਸੀ ਟਨ ਕੋ ਟਰਾਲੀ ਭਰ ਕੇ ਲਿਆਇਆ ਹੋਣਾ ਤੁਸੀਂ ਪੱਗਾਂ ਲੈ ਕੇ ਫ੍ਰੀ ਚ ਬੰਦੇ ਵੀ ਕਹਿੰਦੇ ਹਾਂਜੀ ਹਾਂ ਔਰ ਉਹ ਵੀ ਚਾਹ ਨਾਲ ਔਰ ਉਹ ਜਿੰਨੇ ਗੋਰੇ ਕਾਲੇ ਭੂਰੇ ਸਾਰੇ ਖਿੱਚ ਕੇ ਨਾਲ ਦੀ ਨਾਲ ਫੇਸਬੁੱਕ ਦੇ ਉੱਤੇ ਪਾ ਰਹੇ ਨੇ ਸੋ ਇਹ ਤੁਹਾਡੀ ਇੱਕ ਚੜ੍ਹਤ ਦੀ ਕਹਾਣੀ ਵੀ ਹੈ ਕਿ 100 ਸਾਲ ਪਹਿਲਾਂ
ਐਵੇਂ ਤੇ ਨਹੀਂ ਡਾਕਟਰ ਸਾਹਿਬ ਕਹਿੰਦੇ ਸਿੱਖਾਂ ਦਾ ਆਪਣਾ ਜਿਹੜਾ ਵੱਖਰਾ ਧਰਮ ਹੈ, ਅਡਰਾ ਧਰਮ ਹੈ, ਅਨੋਖਾ ਧਰਮ ਹੈ। ਔਰ 100 ਸਾਲ ਪਹਿਲਾਂ ਜਿੱਥੇ ਤੁਸੀਂ ਬਿਲਕੁਲ ਤੁਹਾਡੇ ਨਾਲ ਗੁਲਾਮਾਂ ਤੋਂ ਬਦਤਰ, ਉਦੋਂ ਤਾਂ ਬ੍ਰਿਟਿਸ਼ ਦੇ ਵੀ ਗੁਲਾਮ ਸੀ, ਉਧਰੋਂ ਕਲੋਨੀਅਲ ਸੀ, ਇੱਥੇ ਆ ਕੇ ਉਸ ਤੋਂ ਵੀ, ਸੋ ਉਹ ਵੀ ਇੱਕ ਸੈਗਮੈਂਟ ਜਿਹੜਾ ਫੁੱਲ ਫਲੈਜਡ, ਤੁਸੀਂ ਗੋਲ ਗੱਪਿਆਂ ਵਾਲਿਆਂ ਦੇ ਵੀ ਇੰਟਰਵਿਊ ਕੀਤੇ, ਦੂਸਰਿਆਂ ਦੇ ਲੰਗਰ ਦੇ ਵਾਲਿਆਂ ਦੇ, ਔਰ ਈਵਨ ਜਿਹੜੇ ਸ਼ਹੀਦ ਪ੍ਰਣਾਮ ਸ਼ਹੀਦਾਂ ਨੂੰ ਦੇ ਥੱਲੇ ਕਿੰਨੇ ਸਟਾਲ ਸ਼ਹੀਦਾਂ ਦੀ ਯਾਦ ਦੇ ਵਿੱਚ, ਔਰ ਫਿਰ ਸੈਚਰਡੇ ਸ਼ਾਮ ਦਾ ਦੀਵਾਨ ਜਿਹੜਾ ਕਿ ਬੜਾ ਯੂਨੀਕ ਹੁੰਦਾ, ਕਿਉਂਕਿ ਨਾਲ ਦੀ ਨਾਲ ਬਹੁਤ ਸਾਰੇ ਮੀਡੀਆ ਚੈਨਲ ਉਹਨੂੰ ਬ੍ਰੌਡਕਾਸਟ ਕਰ ਰਹੇ ਹੁੰਦੇ ਨੇ, ਰੇਡੀਓ 'ਤੇ ਜਾ ਰਿਹਾ ਹੁੰਦਾ, ਹਾਲਾਂ ਅੰਦਰ ਤਾਂ 4-5 ਹਜ਼ਾਰ ਸਿੱਖ ਬੈਠਾ ਹੁੰਦਾ, ਤੁਸੀਂ ਉਹਨਾਂ ਨੂੰ ਦੇਖ ਸਕਦੇ ਹੋ। ਪਰ ਅਗਲੇ ਦਿਨ ਜਿਵੇਂ ਮੈਂ ਇਸ ਦੇ ਵਿੱਚ ਕੀਨੋਟ ਦੇ ਸਪੀਕਰ ਦੇ ਤੌਰ 'ਤੇ ਸੀ, ਔਰ ਸਾਨੂੰ ਇਹ ਫੀਅਰ ਸੀ ਕਿ ਵੀ ਬਾਦਲ ਕਿਆਂ ਦਾ ਉੱਥੇ ਬੋਲਬਾਲਾ ਹੋਇਆ ਇਹ, ਪਰ ਇਹ ਅਸੀਂ ਉਹਨਾਂ ਦਾ ਸ਼ੁਕਰੀਆ ਵੀ ਅਦਾ ਕਰਦੇ ਹਾਂ ਕਿ ਜਿੱਥੇ ਪੈਰੇਡ ਦਾ ਕੁੱਲ ਮੁਹਾਂਦਰਾ ਖਾਲਿਸਤਾਨੀ ਸੀ, ਫਲੋਟਸ ਤੋਂ ਲੈ ਕੇ ਅੰਦਰ ਤੱਕ ਉਹਨਾਂ ਨੇ ਸਾਨੂੰ ਪੂਰਾ ਬਣਦਾ ਮਾਣ ਸਤਿਕਾਰ ਦਿੱਤਾ ਪ੍ਰਾਈਮ ਟਾਈਮ ਦੇ ਉੱਤੇ, ਔਰ ਅਸੀਂ ਆਪਣੀ ਗੱਲ ਮਜ਼ਬੂਤੀ ਨਾਲ ਕਹੀ, ਔਰ ਉਹਦੇ 'ਚ ਕੀਰਤਨ ਕੀਰਤਨੀ ਜਥੇ ਜਿਹੜੇ ਹੁੰਦੇ ਨੇ ਇਹ ਵੀ ਹੁੰਦਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਮੈਜੋਰਟੀ ਸਾਡਾ ਜਿਹੜਾ ਧਾਰਮਿਕ ਪਾਰਟ ਜਿਹੜਾ 3-4 ਹਫ਼ਤੇ ਤੋਂ ਉੱਥੇ ਚੱਲ ਰਿਹਾ ਸੀ ਉਹ ਇੱਕ ਕੀਰਤਨ ਦੇ ਨਾਲ ਜੋੜ ਕੇ ਸੰਗਤ ਉਸ ਆਨੰਦ ਨੂੰ ਮਾਣਦੀ ਹੈ। ਔਰ ਇਸ ਦੀਵਾਨ ਦੇ ਵਿੱਚ ਫਿਰ ਬਾਕੀਆਂ ਦੇ ਜਿਹੜੇ ਪੰਥਕ ਸਪੀਕਰ ਵੀ ਸੀ, ਸਿੱਖਸ ਫਾਰ ਜਸਟਿਸ ਦੇ ਅਮਰਦੀਪ ਸਿੰਘ, ਇਸੇ ਤਰ੍ਹਾਂ ਬਾਕੀ ਜਸਵਿੰਦਰ ਸਿੰਘ ਜੰਡੀ, ਹੋਰ ਕੋਈ ਵੀ ਮੈਂ ਹੁਣ ਕਿੰਨਿਆਂ ਦੇ ਨਾਂ ਲਵਾਂ ਨਾ ਲਵਾਂ, ਆਲਮੋਸਟ ਸਭ ਦੀ ਰਿਪ੍ਰਜੈਂਟੇਸ਼ਨ ਸੀ, ਔਰ ਇਹ ਸਾਰਾ ਜਿਹੜਾ ਇਨਵਾਇਰਮੈਂਟ ਸੀ ਉਹ ਰੈਵਰਬਰੇਟ ਕਰਦਾ ਸੀ ਖਾਲਿਸਤਾਨ ਜ਼ਿੰਦਾਬਾਦ ਦੇ ਨਾਲ। ਔਰ ਮੈਂ ਯੂਜੁਅਲੀ ਗੁਰੂ ਘਰ ਦੇ ਅੰਦਰ ਨਾਅਰੇ ਲਵਾਉਣ 'ਚ ਮੈਨੂੰ ਨਹੀਂ ਲਵਾਉਂਦਾ, ਲੇਕਿਨ ਯੂਬਾ ਸਿਟੀ ਬੜਾ ਆਈਡੀਅਲ ਹੁੰਦਾ ਕਿਉਂਕਿ ਉੱਥੇ ਇਸ ਦੇ ਉੱਤੇ ਡਿਬੇਟ ਹੁੰਦੀ ਹੈ ਜੀ, ਖਾਲਿਸਤਾਨ ਕਿਉਂਕਿ ਵਿੱਚ ਅਕਾਲੀ ਵੀ ਬੈਠੇ ਹੁੰਦੇ ਨੇ, ਕਾਂਗਰਸੀ ਵੀ ਹੁੰਦੇ ਨੇ, ਇੱਥੇ ਮੈਂ ਯਕੀਨੀ ਬਣਾਉਂਦਾ ਕਿ ਵੀ ਇੱਥੇ ਜਿੰਨੇ ਕੁ ਬੈਠੇ ਨੇ ਉਹ ਮੈਸੇਜ ਦੇ ਦਿਓ ਇੰਡੀਅਨ ਅੰਬੈਸਡਰਸ ਨੂੰ, ਕੌਂਸਲੇਟਸ ਨੂੰ, ਉਹਨਾਂ ਦੇ ਟੋਂਟ ਬਟੋਟਾਂ ਨੂੰ ਕਿ ਸਿੱਖ ਕੀ ਚਾਹੁੰਦੇ ਨੇ। ਸੋ ਅਕਾਲ ਤਖ਼ਤ ਤੋਂ ਆਈ ਆਵਾਜ਼ ਖਾਲਿਸਤਾਨ, ਖਾਲਿਸਤਾਨ ਜਦੋਂ ਗੂੰਜਦਾ ਤਾਂ ਫਿਰ ਜ਼ਾਹਰ ਹੈ ਕਿ ਵੀ ਪੰਥ ਖਾਲਸਾ ਗੱਜੇ ਦੱਬੜ ਘੁਸੜ ਭੱਜੇ। ਸੋ ਜਦੋਂ ਪੰਥ ਖਾਲਸੇ ਦੀ ਚੜ੍ਹਤ ਹੁੰਦੀ ਹੈ, ਸੋ ਜ਼ਾਹਰ ਹੈ ਕਿ ਇਹ ਇੱਕ ਚੜ੍ਹਦੀ ਕਲਾ ਦਾ ਪ੍ਰਤੀਕ ਪਾਠ ਸੀ। ਔਰ ਫਾਈਨਲ ਪੈਰੇਡ ਫਿਰ ਇਹ ਜਿਹੜਾ ਕਲਮੀਨੇਸ਼ਨ ਹੁੰਦੀ ਹੈ ਨੈਕਸਟ ਡੇ ਅੰਦਰ ਦੀਵਾਨ ਹਾਲ ਦੇ ਵਿੱਚ ਦੀਵਾਨ ਸੱਜਦੇ, ਔਰ ਬਾਅਦ ਦੇ ਵਿੱਚ ਬਹੁਤ ਹੀ ਖੂਬਸੂਰਤੀ ਦੇ ਨਾਲ ਡੈਕੋਰੇਟ ਕੀਤਾ ਹੈ। ਸੱਚਮੁੱਚ ਹੀ ਜਦੋਂ ਅਸੀਂ ਕਹਿੰਦੇ ਹਾਂ ਕਿ ਭਾਈ ਗੁਰੂ ਗ੍ਰੰਥ ਸਾਹਿਬ ਜਿਹੜੇ ਨੇ ਉਹ ਅਧਿਆਤਮ ਦੀ ਦੁਨੀਆਂ 'ਚ ਗੁਰੂ ਸਾਹਿਬ ਨੇ ਜੋ ਫਰਮਾਨ ਕੀਤਾ ਸੀ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਅਤੇ ਫਿਰ ਗੁਰੂ ਨਹੀਂ ਬਾਦਸ਼ਾਹ ਨੇ ਰੋਇਲ, ਕਿਉਂਕਿ ਰੋਇਲ ਚਵਰ ਛਤਰ ਤਖ਼ਤ ਇਹ ਤਿੰਨੋਂ ਹੀ ਬਾਦਸ਼ਾਹਾਂ ਦੇ ਕੋਲ ਹੁੰਦੇ ਨੇ, ਔਰ ਅਧਿਆਤਮ ਦੀ ਰੂਹਾਨੀ ਦੁਨੀਆਂ ਦੀ ਬਾਦਸ਼ਾਹ ਸਿੱਖਾਂ ਦੇ ਲਈ ਗੁਰੂ ਗ੍ਰੰਥ ਸਾਹਿਬ ਕੋਲ ਹੈ। ਔਰ ਬਹੁਤ ਖੂਬਸੂਰਤ ਪਾਲਕੀ ਉਸ ਦੇ ਨਾਲ ਕਿਵੇਂ ਫੁੱਲਾਂ ਦੇ ਨਾਲ, ਕਿੰਨੇ ਦਿਨ ਕਿੰਨੇ ਹਫ਼ਤੇ ਕਿਸ ਸੇਵਾ ਦੇ ਨਾਲ ਸਤਨਾਮ ਵਾਹਿਗੁਰੂ ਕਰਦੇ ਹੈ ਸਿੱਖ ਸੰਗਤਾਂ ਨੇ ਉਹਨੂੰ ਸਜਾਇਆ ਹੋਏਗਾ, ਔਰ ਫਿਰ ਜਦੋਂ ਹੈਲੀਕਾਪਟਰ ਫੁੱਲ ਬਰਸਾਉਂਦੇ ਨੇ ਔਰ ਚਾਰਚ ਫਿਰ ਇਹ ਹਜ਼ਾਰਾਂ ਦੀ ਗਿਣਤੀ ਸਿੱਖ ਸੰਗਤਾਂ, ਔਰ ਇਹ ਲਗਭਗ 4 ਕੁ ਮੀਲ ਦਾ ਸਫ਼ਰ ਹੁੰਦਾ ਹੈ, ਬਹੁਤ ਸਾਰਾ ਖੇਤਾਂ 'ਚੋਂ ਹੀ ਗੁਜ਼ਰਦਾ, ਕੋਈ ਮੇਨ ਮਾਰਕੀਟਸ ਤਾਂ ਨਹੀਂ ਨੇ ਜੀ। ਔਰ ਹੈਰਾਨੀ ਹੁੰਦੀ ਹੈ ਵੀ ਜਦੋਂ ਤੁਸੀਂ ਦੇਖਦੇ ਹੋ ਕਿ ਕਿਵੇਂ ਨੰਗੇ ਪੈਰ, ਬਹੁਤ ਵਾਰੀ ਅਸੀਂ ਆਪਣੀ ਅਗਲੇ ਜਨਰੇਸ਼ਨ ਦਾ ਦੇਖਦੇ ਹਾਂ ਜਿਨ੍ਹਾਂ ਨੇ ਸਾਰਾ ਹੀ ਸਫ਼ਰ ਨੰਗੇ ਪੈਰ ਕੀਤਾ, ਔਰ ਜਿਹੜਾ ਅੱਗੇ ਬੇਸ਼ੱਕ ਕਈਆਂ ਨੂੰ ਇਸ 'ਤੇ ਹੁੰਦਾ ਹੈ ਕਿ ਵੀ ਜਿਹੜੇ ਝਾੜੂਆਂ ਦੇ ਨਾਲ ਸੇਵਾ ਚੱਲ ਰਹੀ ਹੁੰਦੀ ਹੈ। ਮੈਂ ਸਮਝਦਾ ਵੀ ਇਹ ਵੀ ਬਾਦਸ਼ਾਹ ਦੇ ਸਾਹਮਣੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਨਤਮਸਤਕ ਹੋਣ ਦੀ ਗੱਲ ਹੈ। ਔਰ ਫਿਰ ਜਿਹੜਾ ਹੁਣ ਤਾਂ ਚਲੋ ਅਸੀਂ ਨਗਰ ਕੀਰਤਨ ਕਹਿਣ ਲੱਗ ਗਏ, ਸ਼ਬਦ ਦੇ ਜਲੂਸ ਤੋਂ ਆਇਆ, ਜਲੂਸ ਹੀ ਕਿਹਾ ਜਾਂਦਾ ਸੀ, ਜਲੂਸ ਦਾ ਮਤਲਬ ਜਲੌ ਹੁੰਦਾ ਔ। ਔਰ ਜਦੋਂ ਤੁਸੀਂ ਦੇਖਦੇ ਹੋ ਇੱਕ ਵਾਰੀ ਖਾਲਸੇ ਦਾ, ਇੱਕ ਤਾਂ ਗੁਰੂ ਨੇ ਰੰਗਾਂ ਦੀ ਚੋਣ, ਕੇਸਰੀ ਹੈ, ਨੀਲਾ, ਬ੍ਰਾਈਟ ਕਲਰਸ, ਔਰ ਖਾਲਸਾਈ ਬਾਣਾ ਸ਼ਸਤਰਾਂ ਨਾਲ ਸਜੇ ਹੋਏ, ਔਰ ਖਾਸ ਤੌਰ 'ਤੇ ਜਦੋਂ ਸੈਂਕੜਿਆਂ ਦੀ ਗਿਣਤੀ 'ਚ ਸਿੰਘ ਸਿੰਘਣੀਆਂ ਦੇ ਭਜੰਗੀ ਭਜੰਗਣਾ ਗੱਤਕਾ ਖੇਡਦੇ ਆ, ਕਿਵੇਂ 4-4 ਮੀਲ ਦਾ, ਕਈ ਤਾਂ ਆਮ ਤੁਰ ਕੇ ਥੱਕ ਜਾਂਦੇ ਨੇ, ਅਸੀਂ ਵੀ ਥੱਕ ਜਾਂਦੇ ਹਾਂ, 1.5 ਸਾਲ ਦੇ ਬੱਚਿਆਂ ਨੇ ਗੱਤਕਾ, ਹਾਂ, ਔਰ ਉਹ ਗੱਤਕੇ ਦੇ ਨਾਲ ਸਾਰਾ ਰਸਤਾ ਖੇਡਦੇ ਜਾਂਦੇ ਨੇ, ਔਰ ਉਹ ਜਿਹੜੇ ਨੇ ਨਿਸ਼ਾਨਚੀ ਨਗਾਰੇ ਦੇ ਉੱਤੇ ਚੋਟ, 5 ਨਿਸ਼ਾਨ ਸਾਹਿਬ, ਜ਼ਾਹਰ ਹੈ ਅਮਰੀਕਾ ਦਾ ਔਰ ਦੂਸਰਾ ਕੈਲੀਫੋਰਨੀਆ ਦਾ ਝੰਡਾ, ਪਰ ਝੂਲਤੇ ਨਿਸ਼ਾਨ ਰਹੇ, ਖਾਲਸਾਈ ਦਾ ਪਰਚਮ ਉੱਚਾ, 5 ਪਿਆਰੇ, ਔਰ ਪਿੱਛੇ ਫਿਰ ਜਿਹੜੇ ਦਰਜਨਾ ਫਲੋਟ ਨੇ, ਔਰ TV 84 ਦਾ ਐਜ਼ ਗੁਰਦੁਆਰਾ ਸਾਹਿਬ ਦੇ ਮੇਨ ਤੋਂ ਪਰੇਡ ਦੇ ਨਿਕਲਦਿਆਂ ਹੀ ਸਾਡਾ ਸਾਈਡ ਦੇ ਉੱਤੇ ਜਿਹੜਾ ਆਪਣਾ ਖੈਮਾ ਲੱਗਾ ਹੋਇਆ ਸੀ, ਜਿਹਦੇ 'ਚ ਵੱਡੀ ਗਿਣਤੀ 'ਚ ਗੁਬਾਰੇ ਵੀ ਜਾ ਰਹੇ ਸੀ ਅਸਮਾਨ ਦੇ ਵਿੱਚ, ਔਰ ਪਿਕਅਪ ਟਰੱਕ ਦੇ ਉੱਤੇ ਜਿਹੜੇ ਨੇ ਕੈਮਰੇ ਸੈੱਟ ਸੀ,
और बहुत सारे जो इंटरव्यू ने जिन्हों के नॉन परसनैलिटीज़ का भी, क्योंकि टीवी 84 चलो इस हवाले एक हाउस होल्ड नेम है पंथक हितों के, और जो फ्लोट भी गुजरे उन्होंने नेड़े भी उन्होंने आके हर एक ने कहा कि भाई टीवी 84 सिख कौम की आवाज़ है, पंथ की आवाज़ है, और बड़े थोड़े समय च इन्होंने बड़ी जी थां बनाई है। और इस सारे नू, क्योंकि फिर थोड़े कहने मुताबिक जे मैं सारा ही दस दिता फिर बाकी हूँ असं परेड का सस्पेंस रख लेंगे, पर असी समूह अपने उन्होंने वेलविशर्स का जिन्होंने सानू वधिया रिहायश प्रोवाइड की, जिस घर च असी डॉक्टर नरिंदर सिंह उन्होंने ठहरे से वह कहता से अनारा का बाग, जापानी फलों का बाग, और साडे सारी टीम मैंबर उन्होंने तोहफे के तौर पर चार चार अनार जापानी फल लिफाफिया दिते, और सवेरे अर्ली उठते हैं उत्थे, खैर चाह पानी या दूजे तक कोई कमी नहीं होंगी, पर उन्होंने मेक श्योर किया कि सानू हर सहूलत प्रोवाइड करन, और खास करके साडे वॉलंटियर उत्थे करमजीत सिंह नां दा एक नौजवान जिहड़ा चार पांच दिन, वह पहला दो हफ्ते तो ही लगा सी जे कदों आना है तुसीं, की है समान पहला भेज दिओ दूजा, और वह सने उन्हां दे बजुर्ग माता पिता भी बैठे होंदे सी, उन्हें जिन्हें ये कोई सौखा काम नहीं हुंदा, पहला तो थां मलनी हुंदी है, क्योंकि सिंघां च भी है ना जिहड़ा जिथे ना गया अगे कब्जा करके बैठा, उन्हें पांच दिन पहला करके कहा कि जी थां मल ली है, तुसीं फिकर ना करो हुण आ जाओ, हुण असीं अपने खेमे गड देने ने। फिर डॉक्टर हरबंस सिंह ढिल्लों संबंध रहा मेरे पिता जी चाचा जी कहंदे सी, उदों तो मैं उन्होंने कहा जी बहुत कुछ तुहाडा सी सिख्या होया है, उन्होंने जमाने च पंजाबी नूं रेकग्नाइज करवाण लई मोर्चियां दे विच गिरफ्तार ही एक वारी उदे जाके दिल्ली चंद्रा गांधी की कोठी अगे भुखड़ धारे ने रख दी किन्ने दिन, सो वह इस लैवल के टफ ने, और उन्होंने बच्चे बच्चियां अगों नूं आ, और खास तौर पर असी उन्हां बच्चे बच्चियां नूं भी एक्नोलेज करना चाहवांगे वॉलंटियर्स नूं जिन्हां ने छोटे छोटिया जिहड़े डब्बियां दे उत्ते जिहड़ा उस नूं उहदे उत्ते गली करके मोरी करके डोनेशन दे लई उह गए उन्हां दा। और मैं समझदा बहुत वारी सानूं कहणगे जी डालर डालर को देण की आएगा, मैं कहा जी इह गल नहीं है, सिखी दे इस टके टके च बरकत है जी, और मैं कहा भी इन्हां दी जिहड़ी मेहनत है एफर्ट है और उहदे चों मेरा ख्याल है $1400-1500 उन्होंने जिहड़ा जाके रेज करके टीवी बड़ी हिम्मत वैसे बुजुर्ग ने उन्हां दी। हाँ नहीं जी, ओवरऑल मैं बच्चियां दी और दूसरियां दी गल करदा, और मैं एक्नोलेज करना चाहवांगा वीर हरप्रीत सिंह बराड़ जिहड़े अपने सिंघणी और बेटी दे नाल नेवाडा तों आए लॉस वेगस तों, बाकी नहीं देखे मंथा उन्होंने जरूर टेकिया होगा, लंगर भी पता नहीं उन्होंने प्रॉपरली छकिया के नहीं, लेकिन जिवे इन्हां तिना जिया ने जिहड़ा जिहड़ा सिलेंडर मोर्चा सी ओह उन्होंने सांभिया, ओह सिलेंडर मोर्चा उन्होंने सांभिया होया सी, और इस तों इलावा साडे होर बहुत सारे वीर भैणां जिहड़े सानूं छड्डण लई आए खास तौर ते सैन फ्रांसिस्को तो वीर कुलवंत सिंह खैरा जिन्हां दे परिवार ने उन्होंने सानू एयरपोर्ट तो जदों असी गड्डी लैके गए प्रशादे पानी छका के तो रहे, ते कल भी जदों साडी सवेरे अर्ली फ्लाइट सी माता जी ने उन्होंने ने सवेरे 4 बजे उठ के परौंठे बना के गर्म गर्म जिहड़े ने सामने रख दिते, और वैसे पिनियां भी खवाईयां, सो असी उन्हां अपने सारे वीर एक सैलीब्रेटरी मूड भी सी, और मैं समझदा भी चार चुफेरे परेड दे विच बिगनिंग टू एंड तक खालिस्तान जिंदाबाद गूंजदा सी जी। सो बाकी हुण कुछ रह तां नहीं गया, बहुत कुछ रह गया, जिन्ना कि असीं दस्या इह 1/5 भी नहीं है, 1/10 भी नहीं है जी। सो असीं हाँ असीं हाँ एक माफी भी चाहवांगे अपने दर्शकां तों, क्योंकि फ्राइडे असीं फ्लाई करना सी, फ्राइडे दा प्रोग्राम नहीं कर सके, वो टरलक दी स्पीच देखी होएगी कल जिहड़ा कि साडा ओवरड्यू सी जी, ऑलरेडी रिचमंड हिल गुरुद्वारा साहब जिंदे सुखे भाई शहीद साहब जसवंत सिंह खालड़ा का प्रोग्राम वो कल रिपीट होया, सो बहुत सारे ने शिकायत भी की, पर मैं कहा जी तुसी हुणे कुलवंत सिंह जी तो कहंदे पे सी जाओ हुणे जाओ ते जाके तुसी अपना प्रोग्राम करो, तुसी आज जाके करोगे, असीं कहा जी फ्लाइट कनैक्टिंग है सानू उहने लाणा ही 8:30 बजे, नहीं तां असीं जरूर चले जांदे, ते साडे स्टूडियो कॉम्पलैक्स दे विच कोई जिहड़ा ओह लैंडिंग दा प्रबंध नहीं है, नहीं तां पायलट नूं कहंदा वी सानूं इत्थे छड्ड के अपनी गड्डी फेर लै जी। असीं समूह वीरां भैणां दा पता नहीं किन्नियां दा नाम है नहीं लिया होएगा जिन्हां ने प्यार दा इजहार कीता, सपोर्ट दिखाई, और बहुतियां ने प्लान, हाँ भाई गुरदेव सिंह
ਕਲਾਮ ਆਜ਼ੂ ਤੋਂ ਜਿਹੜੇ ਸਪੈਸ਼ਲੀ ਸਾਡੇ ਨਾਲ ਗਏ ਉੱਥੇ 3 ਦਿਨ 4 ਦਿਨ ਸਰਦਾਰ ਬਲਵਿੰਦਰ ਸਿੰਘ ਚੱਠਾ ਵਰਜੀਨੀਆ ਤੋਂ ਕਿਆ ਕਹਿਣੇ ਡਾਕਟਰ ਪਿਤਪਾਲ ਸਿੰਘ ਸਾਡੇ ਕੋਲ ਆ ਕੇ ਬੈਠੇ ਸੀ ਤੇ ਚੱਠਾ ਸਾਹਿਬ ਉਹ ਲੈ ਕੇ ਪੈਂਫਲੇਟ ਜਦੋਂ ਪਰੇਡ ਚੱਲ ਰਹੇ ਸੀ ਟੀਵੀ 84 ਹੀ ਦੇਖੋ ਇਹੀ ਹੈ ਪੰਥ ਦੀ ਆਵਾਜ਼ ਆਪ ਖੁਦ ਇੰਨੇ ਵੱਡੇ ਬਿਜ਼ਨਸਮੈਨ ਨੇ ਔਰ ਵੱਡਾ ਉਹਨਾਂ ਦਾ ਆਪਣਾ ਦਾਇਰਾ ਕਾਰ ਹੈ ਪਰ ਵੱਡੇ ਹਿਊਮਿਲਿਟੀ ਔਰ ਮੈਂ ਸਮਝਦਾ ਵੀ ਇਸ ਕਿਸਮ ਦੇ ਹੀ ਵੀਰ ਭੈਣਾਂ ਨੇ ਔਰ ਉਹਨਾਂ ਨੇ ਕਿਹਾ ਕਿ ਜੇ ਐਤਕੀ ਕਮੀਆਂ ਰਹੀਆਂ ਹੁਣ ਤੁਸੀਂ ਭੁੱਲ ਜਾਓ ਉਹਨਾਂ ਨੇ ਕਿਹਾ ਜੀ ਅਗਲੇ ਸਾਲ ਜਿਹੜਾ ਹੈ ਭਾਈ ਗੁਰਦੇਵ ਸਿੰਘ ਤੇ ਚੱਠਾ ਸਾਹਿਬ ਕਹਿਣ ਲੱਗੇ ਕਿ ਜੀ ਇਹ ਠੇਕਾ ਤੁਸੀਂ ਸਾਨੂੰ ਦੇ ਦਿਓ ਮੈਂ ਕਿਹਾ ਤੁਸੀਂ ਬਸ ਸਾਨੂੰ $50,000 ਦਾ ਚੈੱਕ ਦੇ ਦੇਣਾ ਬਾਕੀ ਤੁਸੀਂ ਉਹਦੇ ਚ ਅੱਗੇ ਜਿੰਨੇ ਤੁਸੀਂ ਬਣਾ ਇੱਕ ਵਾਰੀ ਤਾਂ ਫਿਰ ਉਹਨਾਂ ਨੇ ਦੇਖਿਆ ਸੋ ਅਸੀਂ ਸਭ ਦਾ ਸ਼ੁਕਰੀਆ ਅਦਾ ਕਰਦੇ ਹਾਂ ਔਰ ਆਉਣ ਵਾਲੇ ਵੀਕਐਂਡ ਅਸੀਂ ਅਨਾਊਂਸ ਕਰਾਂਗੇ ਉਮੀਦ ਹੈ ਕਿ ਸਾਡੇ ਦਰਸ਼ਕਾਂ ਨੂੰ ਸਾਡਾ ਵੀਕਐਂਡ ਜਰੂਰ ਪਸੰਦ ਆਇਆ ਹੋਏਗਾ ਅਸੀਂ ਇੱਥੇ ਲੈਣੇ ਹਾਂ ਬ੍ਰੇਕ ਦਰਸ਼ਕੋ ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹਿਣਾ ਮਿਲਦੇ ਆਫਟਰ ਦਿਸ ਸ਼ਾਰਟ ਬ੍ਰੇਕ